जासी भी देख रहे हो तुसी, मैं केपी सिंह टू द पॉइंट में तुहाडा स्वागत करता है। सुमेध सिंह सैनी साबका डी जी पी जिन्हां ते मुश्किलां होर वध गईआं, मुश्किलां वधीआं पर इन्हां मुश्किलां दे विचाले सवाल आ कि कस्टोडियल इंटैरोगेशन लई सुमेध सिंह सैनी नूं कदों गिरफ़्तार किया जाएगा, कदों लिआंदा जाएगा, कदों ये जिहड़ी पुलिस है एस आई टी है उस नूं गिरफ़्तार करन विच कामयाब होगी। ये बहुत सारे सवाल आ तुहाडे जहन दे विच, पर हाई कोर्ट ने जिस तरीके नाल सुमेध सिंह सैनी नूं दोहरा झटका दिता उस नाल कई सवाल खड़े होंदे आ कि हाई कोर्ट विच ये जिस तरीके का मामला चुकया गया, सुमेध सिंह सैनी कोले किहड़े राह बाकी हैगे आ, मुल्तानी केस विच की बनेगा, मुल्तानी केस दे विच परिवार नूं इंसाफ मिलेगा, पर इन्हां सवालों के नाल ये सारे सवाल पंजाब की सियासत नाल जाके जुड़ते हैं, पंजाब की सियासत नाल कनैक्ट होंदे आ कि इस मामले नूं मुल्तानी केस तक सीमित रखा जाए। ये सवाल अपने आप विच वड्डा ते सवाल पूछांगे जरूर। हाई कोर्ट विच वी हार, सैनी कदों होवेगा गिरफ़्तार? सब तो पहला सरकारी वकील उन्होंने की किया पहला सुन ली। इस गल ते कि एंटीसिपेटरी बेल दे लायक नहीं है सुमेध सिंह सैनी, और हुन नेक्स्ट स्टेप उन्होंने अरेस्ट का ही है, और इनफैक्ट उन्होंने चाहिए कि हुन अगे आके अपने आप नूं सरेंडर करन और आके जो जवाबदेही करनी है, जो दसना है कि उन्होंने खिलाफ एविडेंस ठीक नहीं है, जो भी कहना आके एस आई टी हुन कहन, हुन भजन की लोड़ है, हुन मौका आ गया उन्होंने आके सरेंडर करके और अगे कार्रवाई करन दा। पर क्योंकि आप पुराना पुलिस के अफसर रहे हैं, उन्होंने सारा तरीके पता है, तकनीका पता है, वो भगौड़े हुए हैं और अपनी जेड सिक्योरिटी छड़ के भगौड़ा हुआ है, इसलिए मैं कह रहा जी हूँ, क्योंकि हाई कोर्ट ने भी मोहर लाती है इस गलते कि उन्होंने कस्टोडी जी है वो लेनी जरूरी है केस को सॉल्व करने लिए, इसलिए उन्होंने हम चाहिए कि एड्डी उच्च न्यायालय का फैसला मनते हुए उन आके अपने आप को पुलिस के सामने पेश करो। एक रूल है जी, लास्ट टाइम दसो, सुप्रीम कोर्ट का राह हजे खुला उन्होंने कोले, जे उत्थे जांदा तां फिर तुहाडे कोल उत्थे वी इहदा विरोध किया जाएगा जी, बिल्कुल। पर इदां है कि सुप्रीम कोर्ट का कोई ज़्यादा रस्ता उन्होंने कोल है नहीं अवेलेबिलिटी, आम तौर पर जो ऑनरेबल हाई कोर्ट फैसला कर देती है वही लागू रहता। वड्डा सवाल इको पूछा जाएगा इस डिबेट में, वड्डा सवाल यह पूछा कि भगौड़े सुमेध सैनी को कि शह बचाने च लगी। बहुत साधारण सवाल है, सारा समझ में आने वाला सवाल है, तो सारा के मन में यही सवाल है। इस सवाल पर बहस करा, पैनल साडा मौजूद है, उन्होंने तारुफ करा रहे हैं, हरचंद सिंह बाट, एच एस बाट सीनियर एडवोकेट ने पंजाब हरियाणा हाई कोर्ट के, एच एस किंगला कांग्रेस से बुला रहे हैं, तो एच एस बरसड़ आम आदमी पार्टी बुला रहे हैं, जो खुद वकालत करते रहे हैं, तिने जे साडे कोले पैनलिस्ट है, तिने एच एस है, हरचंद सिंह बाट, हरदीप सिंह किंगरा, हरचंद सिंह बरसट। ये पहली बार होया होगा, पर सवाल यह है कि हाई कोर्ट के जी हार हुई है उससे सवाल पूछना लाजमी है। पहला सवाल सवाल नहीं करूँगा, हरदीप सिंह किंगरा पहली प्रतिक्रम तुहाडा की है, पहला प्रतिक्रम? देखो, पहला प्रतिक्रम यह है कि इन्ना हीनियस क्राइम किया है सुमेध सिंह सैनी ने, मैनू डी जी कह दिया भी शर्म आती है, उन्होंने एडा हीनियस क्राइम किया है कि वार टाइम के जो दो मुल्क की आपस च लड़ाई हो रही होंगी है, जिथे मरना मरा एक आम गल है, उत्थे भी जे किसी बंदे इस तरह टॉर्चर करके मारिया जाए तो ह्यूमन राइट्स की वायलेशन मनिया जाता है। तुहानू याद होना है साढ़े कप्तान नू चाके पाकिस्तान ने उहदियां अखां गाउच कर दित्तियां सी, वो बड़ा ह्यूमन राइट्स का रौला पिया सी। जे जंग दे हालातों दे विच वी एक बंदे नू इस तरह टॉर्चर करके मारना जिहड़ा वह ह्यूमन राइट्स का वायलेशन है, तो सिविलियन लाइफ दे विच इस तरह मारना जिहड़ा इस तो वड्डा क्राइम नहीं हो सकता। ठीक है सर, सुमेध सिंह सैनी मस्ट बी ब्रॉट टू जस्टिस। ठीक है, बरसर साहब पहला कमेंट सर। किंगरा साहब ने बिल्कुल ठीक कहा है, जो भी स्टोरियां सोशल मीडिया से चल रही ने, जा पिछले लंबे समय तो संताप जिन्हां लोगों ने भोगे है, और जो पिंकी के खुलासों तो बाद सच्चाइयां लगता है सामने आईया ने, और जो उन्होंने दो साथियों ने अपरूवल बन के जिस तरह सबूत दिता है कि असल उस तो समझ पैंदी है कि हालात कहो जे ने, इसलिए इन्ने सीनियर अहुदे ते रह के और इन्ने वड्डे काम करके उन्होंने हुण अदालत के हुक्म की जो भी होया उहदी सत्कार करना चाहिए और अपने आप नूं पेश करना चाहिए कानून के सामने। ठीक है, नाकामी नहीं, पुलिस की नाकामी नहीं, सुमेध सैनी जेड प्लस सिक्योरिटी वाला शख्स है जिहड़ा वो भगौड़ा हो गया, शुरू तो सरकार नाकामिया रही ने, चाहे उहदे विच सरदार सुखबीर सिंह बादल, प्रकाश सिंह बादल रहे ने, चाहे हुण कैप्टन अमरिंदर सिंह जी ने, जो जदों भी इहो जिहा जिस इंसान बारे, जिस पुलिस अफसर के बारे जिहो जिहा गल्लां
चर्चा के रही ने जो लोगों ने पहला भी कोर्टा च अप्रोच किया नहीं किसी की सुनवाई हुई और सरकार मैं समझा मिलिया भुगतान के अफसर नाकामी रही है सरकार की मिली भुगत करके सर मेरा सवाल है हुण भी मिली भुगत नहीं है कि बिल्कुल मिली भुगत है जे मिली भुगत ना होंगी जेड प्लस सिक्योरिटी छड़ के कित्थे चला जाता किंदी मिली भुगत है बरसर साहब किंदी मिली भुगत है अकाली दल का कोई रोल नहीं मिली भुगत बीजेपी का कोई रोल नहीं बिल्कुल अकाली दल का रोल रहा पहला अकाली दल ने उस अहदे से बिठाया जिसके उत्ते बिठाना एक अपने आप शर्म की गल सी जिदा किंगरा साहब ने कहा क्योंकि एक बंदे से जो एडे जुलम के गला बरगाड़ी कांड के उहदा नाम बोलता है जिहड़ी गुरु ग्रंथ साहब की बेअदबी हुई है मुड़के उन्होंने फिर डीजीपी ला के रखे और बड़ा प्रेशर पेन तो बाद हटाया अज फिर जे हूं तक कानून की गल है ना कोई किसी वालों का कुछ नहीं जे अदालत कानून तो उपर जिस तरह मैं बेनती की है हिंदुस्तान च कोई व्यक्ति नहीं हो सकता ठीक है जे कानून के सामने उन्होंने अपना पक्ष रखना चाहिए आके ठीक है हरदीप सिंह किंगरा सर एक पब्लिक डोमेन के सवाल तैरता पिया हो सकता कि जिहड़ी पोलिटिकल पार्टियां वो इस सवाल तो बचदियां भी फिरदियां पईयां सर पब्लिक डोमेन के बोलन तो ग्रेज कर दया पिछ तक कि तुम स्टूडियो में तो सारे बंदे बोल रहे हो जो तुम आपकी पार्टी से बुला रहे हो पर तुहाडे वड्डे लीडर सारे इस मामले से बचन तो बचते पे किंगरा साहब मेरा सवाल है किंगरा साहब तुहाडे ते इल्जाम है कि सरकार मिली भुगत नाल समेत सिंह सैनी हुण तक बचा रही है किंगरा साहब देखो दो गल्लां के पी ध्यान नाल सुनियो सुमेध सिंह सैनी जिहड़ा वह हाई कोर्ट दे विच ते छोटी अदालत दे विच ਇਹ ਪਲੀ ਲੈ ਕੇ ਗਿਆ ਸੀ ਕਿ ਸਰਕਾਰ ਮੈਥੋਂ ਬਦਲਾ ਲੈ ਰਹੀ ਹੈ ਪ੍ਰੈਜ਼ੈਂਟ ਸਰਕਾਰ ਕਿਉਂਕਿ ਮੈਂ ਵਿਜੀਲੈਂਸ ਬਿਊਰੋ 'ਚ ਹੁੰਦਿਆਂ ਹੋਇਆਂ ਪ੍ਰੈਜ਼ੈਂਟ ਮੁੱਖ ਮੰਤਰੀ ਦੇ ਅਗੇਂਸਟ ਕੇਸਿਸ ਦਰਜ ਕੀਤੇ ਸੀ ਤੇ ਉਹਨਾਂ ਨੂੰ ਕੋਰਟ 'ਚ ਲੈ ਕੇ ਗਿਆ ਸੀ ਇਹ ਦੋ ਗੱਲਾਂ ਨਹੀਂ ਕਹਿ ਸਕਦੇ ਤੁਸੀਂ ਉਹ ਤਾਂ ਕੋਰਟ 'ਚ ਜਾ ਰਿਹਾ ਕਿ ਸਰਕਾਰ ਮੈਨੂੰ ਫਸਾਉਣਾ ਚਾਹੁੰਦੀ ਹੈ ਕਿਉਂਕਿ ਸਰਕਾਰ ਮੇਰੇ ਉਲਟ ਹੈ ਤੁਸੀਂ ਕਹਿੰਦੇ ਹੋ ਕਿ ਸਰਕਾਰ ਨਾਲ ਮਿਲੀ ਹੈ ਉਹਨੂੰ ਬਚਾਉਣਾ ਚਾਹੁੰਦੀ ਹੈ ਇਹ ਦੋ ਗੱਲਾਂ 'ਚੋਂ ਫੈਸਲਾ ਕਰਨਾ ਪਏਗਾ ਜਨਤਾ ਨੂੰ हरदीप किंगरा जेड प्लस सिक्योरिटी सी ओ बंदा भगोड़ा होया विच पंजाब पुलिस दे भी कुछ नुमाइंदे होणगे जेड प्लस सिक्योरिटी दे विच किंगरा साहब तुहानू इस बारे जानकारी है एक सवाल यह है सर एक सवाल यह है उन्हां पुलिस वालियां ते कोई एक्शन होगा दूजा सवाल यह सर कोई आम शख्स है जिहड़ा आम मुलजम है उन्होंने फड़ा जाए तो उनके परिवार को चक लिया जाता है पूछा जाता है कि भाई कित्थे है तेरा बंदा दस यह सर दो सवालों का जवाब दे दो नितारा हो जाऊगा सरकार बचा रही है कि फसा रही है तुहानू मैं दो गल्लां दा जवाब दिंदा पहली गल तां सुमेध सिंह सैनी पुलिस दे विच रहा और पुलिस दे विच रह के भी वह एक बड़ा घटिया किस्म का पुलिस अफसर रहा जिहड़ा चोरां नाल ज़्यादा संबंध सी डाकुआं नाल ज़्यादा संबंध सी ते शरीफ लोकां नाल उहदा घट संबंध सी दूजी गल वो सब कुछ जानता है किवें भज्या जांदा है किवें बचा जांदा है तीजी गल जिहड़ी है मेन इंपोर्टेंट वो ये है कि जिहड़े बंदे उहदी सिक्योरिटी दे जिम्मेवार सी उन्हां दी मौजूदगी दे विच सुमेध सिंह सैनी अपने घरों किवें गया उन्हां नूं घरे छड के इहदा जवाब किसे नूं देना पवेगा जिहड़े उहदे सिक्योरिटी दे इंचार्ज है दे विल बी हेल्ड रिस्पोंसिबल वो अज हेल्ड रिस्पोंसिबल हो जाण या अज तों 6 महीनियां बाद हो जाण उन्हां दी जवाब तलबी भी होएगी हो सकदा उहनां दे उत्ते एक्शन भी होवे मेरे एक सवाल का जवाब तुसी नहीं दिता किंगरा साहब जो तुहानू सूट करते ही सवाल तुसी उन्हां सवालों का जवाब दिता मैं क्या सीगा कोई आम मुलजम जो फड़िया जाता जां आम मुलजम फरार हो जाता उहदे परिवार तो इंटरोगेशन हुंदी उहनूं पुछा जाता कित्थे आ तुहाडा बंदा इस परिवार को पुछा जाऊगा कि नहीं किंगरा साहब सानू दुख नाल कहना पैंदा है कि सुमेध सिंह सैनी वर्गा जालम बंदा है नहीं जिहड़ा परिवार चक ले वरना उहदा परिवार हुण तां ही अरैसट कर लिया जांदा जालमां दी पंजाब पुलिस दे विच जिहड़ी आ उह छांटी हो रही है जवाब नहीं मिलूगा यह मंच सवाल पूछता रहूगा ब्रेक तो बाद वापस आके भी पूछूंगा सवाल असीं पूछ रहे हैं भगोड़े सुमेध सैनी नूं कि शह बचाउण च लगी बाट साहब अदालतां दी कारवाई जां वकीलां दी लोड़ सर उदों पैंदी आ जदों मामला हथों बाहर निकल जाता बाट साहब मेरा सवाल यह है कि लोग पुछते पे है कि सुमेध सैनी कस्टोडियल इंटैरोगेशन कदों लिया जाऊगा
ਜਾਂ ਹੁਣ ਤੀਕਰ ਉਹ ਜੋ ਵੱਜਦਾ ਪਿਆ ਤੇ ਕਹਿੰਦੀ ਸ਼ਾਇਦ ਤੇ ਵੱਜਦਾ ਪਿਆ ਬਾਠ ਸਾਹਿਬ ਕੇਪੀ ਸਿੰਘ ਜੀ ਇਸ ਤੁਹਾਡੇ ਸਵਾਲ ਦਾ ਸਿੱਧਾ ਜਵਾਬ ਦੇਣ ਤੋਂ ਪਹਿਲਾਂ ਮੈਂ ਇਹਦੀ ਬੈਕਗ੍ਰਾਉਂਡ ਜ਼ਰੂਰ ਦੱਸਣਾ ਚਾਹਾਂਗਾ ਜੋ ਕਿ ਵੈਰੀ ਮੱਚ ਰੈਲੇਵੈਂਟ ਹੋਏਗੀ ਕਿ ਕਿਉਂ ਜਿਹੜਾ ਤੁਹਾਡਾ ਸਵਾਲ ਹੈ ਉਹਦਾ ਜਿਹੜਾ ਸਵਾਲ ਹੈ ਕਿਉਂ ਜਿਹੜਾ ਅਜੇ ਤੱਕ ਉਹ ਨਹੀਂ ਫੜਿਆ ਗਿਆ ਜਾਂ ਕਦੋਂ ਲਿਆਂਦਾ ਜਾਵੇਗਾ। ਮੈਂ ਹਮੇਸ਼ਾ ਹੀ ਕਹਿੰਦਾ ਕਿ ਇਸ ਦੇਸ਼ ਦੇ ਵਿੱਚ ਦੋ ਕਾਨੂੰਨ ਨੇ, ਇੱਕ ਕਾਨੂੰਨ ਉਹਨਾਂ ਦਾ ਹੈ ਜਿਹੜੇ ਬਹੁਤ ਹੀ ਪ੍ਰਭਾਵਸ਼ਾਲੀ ਵਿਅਕਤੀ ਹੈ, ਬਹੁਤ ਹੀ ਉੱਪਰਲੇ ਲੈਵਲ ਦੀ ਪੁਜੀਸ਼ਨਾਂ ਦੇ ਉੱਤੇ ਹੈ, ਔਰ ਇੱਕ ਉਹ ਆ ਜਿਹੜੇ ਆਮ ਪਿੰਡਾਂ ਦੇ ਵਿੱਚ ਆਮ ਸ਼ਹਿਰਾਂ ਦੇ ਵਿੱਚ ਆਮ ਲੋਕ ਹੈ। ਜਿਹੜਾ ਸਵਾਲ ਆਇਆ ਸੀ ਕਿ ਚੱਕ ਲਓ ਕਿਉਂ ਨਹੀਂ ਚੱਕੇ ਉਹਨਾਂ ਦੇ, ਇਸ ਸਵਾਲ ਦਾ ਜਵਾਬ ਇਸ ਗੱਲ ਦੇ ਵਿੱਚ ਹੀ ਹੈ ਕਿ ਦੇਰ ਆਰ ਟੂ ਪੈਟਰਨ ਚੱਲ ਰਹੇ ਲਗਾਤਾਰ ਸ਼ੁਰੂ ਤੋਂ ਲੈ ਕੇ ਅੱਜ ਤੱਕ ਜਿਹੜਾ ਵੀ ਉਹ ਹੈ। ਹੁਣ ਸਵਾਲ ਇਹ ਨਹੀਂ ਹੈ ਇਕੱਲਾ ਕਿ ਹੁਣ ਕਿਉਂ ਫੜਿਆ ਜਾਏਗਾ, ਸਵਾਲ ਇਹ ਹੈ ਕਿ 29 ਸਾਲ ਹੋ ਗਏ, 29 ਸਾਲ ਹੋਣ ਤੋਂ ਬਾਅਦ ਵੀ ਅੱਜ ਇਸ਼ੂ ਜਿਹੜਾ ਉੱਥੇ ਦਾ ਉੱਥੇ ਜਿਹੜਾ ਉਹ ਖੜਾ। ਹੁਣ ਸਵਾਲ ਇਹ ਹੈ ਕਿ ਜਦੋਂ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਦੀ ਜਿਹੜੀ ਪਟੀਸ਼ਨ ਸੀ ਜਿਹੜਾ ਪਹਿਲੀ CBI ਨੇ ਜਾਂਚ ਕੀਤੀ ਸੀ ਔਰ ਇਹ ਸੁਪਰੀਮ ਕੋਰਟ ਦੇ ਵਿੱਚ ਗਏ ਸੀ, ਸੁਪਰੀਮ ਕੋਰਟ ਨੇ CBI ਦੀ ਜਿਹੜੀ ਕਾਰਵਾਈ ਸੀ CBI ਦੀ FIR ਜਿਹੜੀ ਸੀ ਉਹ ਡਿਸਮਿਸ ਕਰ ਦਿੱਤੀ, ਉਹਨੂੰ ਸੈੱਟ ਅਸਾਈਡ ਕਰ ਦਿੱਤਾ, ਪਰ ਨਾਲ ਜਿਹੜੀ ਹੈ ਉਹਨਾਂ ਨੂੰ ਲਿਬਰਟੀ ਦਿੱਤੀ ਇਸ ਗੱਲ ਦੀ ਕਿ ਜਿਹੜਾ ਕੰਪਲੇਨੈਂਟ ਹੈ ਉਹ ਦੁਬਾਰਾ ਅਪਰੋਚ ਕਰ ਸਕਦਾ ਹੈ। ਇਹ ਜਿਹੜਾ ਪ੍ਰੋਸੀਜਰ ਅਡਾਪਟ ਹੋਇਆ ਟੈਕਨੀਕਲ ਬੇਸ ਦੇ ਉੱਤੇ ਇਹ ਵਡੈਟਾ ਸੀ ਔਰ ਇਹ ਗਲਤ ਸੀ। ਹੁਣ ਸਵਾਲ ਇਹ ਹੈ ਕਿ ਇਸ ਸਮੇਂ ਦੇ ਦੌਰਾਨ ਕਿੰਨੀਆਂ ਸਰਕਾਰਾਂ ਰਹੀਆਂ, ਕੀ 5 ਸਾਲ ਪਹਿਲਾਂ ਅਮਰਿੰਦਰ ਸਿੰਘ ਦੀ ਸਰਕਾਰ ਨਹੀਂ ਰਹੀ, ਕੀ ਜਿਹੜੇ ਪੰਥ ਕੀ 100 ਕਾਲ ਜਿਹੜੇ ਪੰਥ ਦੇ ਨਾਂ ਦੇ ਉੱਤੇ ਵੋਟਾਂ ਮੰਗਦੇ ਰਹੇ ਆ, ਔਰ ਜੋ ਸਾਰਾ ਸਾਡੇ ਪੰਜਾਬ ਦੇ ਵਿੱਚ ਚੱਲਿਆ ਜਿਹਦੇ ਵਿੱਚ ਬੇਗੁਨਾਹ ਲੋਕ ਕਿੰਨੀ ਗਿਣਤੀ ਦੇ ਵਿੱਚ ਮਾਰੇ ਗਏ ਜਿਹਨਾਂ ਦਾ ਕੋਈ ਹਿਸਾਬ ਨਹੀਂ। ਅਜੇ ਕੱਲ੍ਹ ਹੀ ਜਿਹੜੀ ਆ ਜਸਵੰਤ ਸਿੰਘ ਖਾਲੜਾ ਦੀ ਉਹ ਬਰਸੀ ਮਨਾਈ ਗਈ ਜਿਹਦੇ ਵਿੱਚ ਇਹ ਇਸ਼ੂ ਸੀ ਕਿ 25,000 ਦੇ ਕਰੀਬ ਜਿਹੜੇ ਲਾਵਾਰਸ ਲਾਸ਼ਾਂ ਸੀ ਉਹਨਾਂ ਨੂੰ ਲਾਵਾਰਸ ਕਹਿ ਕੇ ਵੱਖਰੇ ਵੱਖਰੇ ਜਗ੍ਹਾ ਦੇ ਵਿੱਚ ਜਿਹੜਾ ਵਾ ਉਹ ਜਿਹੜਾ ਸੰਸਕਾਰ ਉਹਨਾਂ ਦਾ ਕੀਤਾ ਗਿਆ, ਔਰ ਉਸ ਨੂੰ ਵੀ ਕਿਉਂਕਿ ਉਹਨੇ ਇਹ ਇਸ਼ੂ ਉਠਾਇਆ ਸੀ ਉਸ ਨਾਲ ਵੀ ਕੀ ਬੀਤੀ ਔਰ ਕਿਸ ਤਰ੍ਹਾਂ ਨਾਲ ਇਨਸਾਫ ਆਖਰ ਦੇ ਵਿੱਚ ਪੂਰਾ ਨਹੀਂ ਉਹਨਾਂ ਨੂੰ ਉਸ ਪਰਿਵਾਰ ਨੂੰ ਮਿਲਿਆ, ਔਰ ਅੱਜ ਵੀ ਉਹ ਇਸ ਗੱਲ ਤੇ ਨਹੀਂ ਕਿ ਜਿਹੜੇ ਉੱਪਰ ਬੈਠੇ ਲੋਕ ਸੀ ਉਹਨਾਂ ਨੂੰ ਹੱਥ ਨਹੀਂ ਪਾਇਆ ਗਿਆ। ਇਹੀ ਹਾਲ ਸਿਮਿਲਰ ਇਹੀ ਹਾਲ ਸੈਨੀ ਦੇ ਸਵਾਲ ਦੇ ਉੱਤੇ ਹੈ। ਇਹ ਕੀ ਇੱਕ ਇਕੱਲਾ ਕੇਸ ਹੈ? ਮੈਂ ਇਹ ਨਾਲ ਵੀ ਸਵਾਲ ਜਿਹੜਾ KP ਸਿੰਘ ਜੀ ਆਈਸੋਲੇਸ਼ਨ ਚ ਨਾ ਵੇਖੋ, ਕੀ ਇਹ ਇਕੱਲਾ ਕੇਸ ਅੱਜ ਦਾ ਇੱਕ ਹੀ ਕੇਸ ਹੈ? ਕੀ ਬਾਕੀ ਕੇਸ ਹੋਰ ਨਹੀਂ ਸੀ? ਕਿ ਉਸ ਵੇਲੇ ਜਦੋਂ ਬਲਵੰਤ ਸਿੰਘ ਮੁਲਤਾਨੀ ਨੂੰ ਜਿਹੜਾ ਇੱਥੇ ਲਿਆ ਕੇ ਟੋਰਚਰ ਕਰਕੇ ਔਰ ਬਾਅਦ ਦੇ ਵਿੱਚ ਕਰ ਦਿੱਤਾ ਕਿ ਮਿਸਿੰਗ ਹੋ ਗਿਆ, ਡਿਸਅਪੀਅਰ ਹੋ ਗਿਆ, ਭੱਜ ਗਿਆ, ਇਹ ਸਾਰੇ ਫੈਕਟਸ ਜਿਹੜੇ ਆ ਸਾਹਮਣੇ ਸੀ। ਉਸ ਵੇਲੇ ਵੀ ਗਵਾਹ ਜਿਹੜੇ ਆਈ ਵਿਟਨੈਸ ਉਸ ਵੇਲੇ ਅੰਦਰ ਸੀ ਉਹਨਾਂ ਦੇ ਨਾਲ ਸੀ ਜਿਹਨਾਂ ਨੂੰ ਵੀ ਟੋਰਚਰ ਕੀਤਾ ਗਿਆ, ਉਹ ਅੱਜ ਵੀ ਜਿਹੜਾ ਉਹ ਜਿਉਂਦੇ ਆ, ਔਰ ਉਸ ਵੇਲੇ ਤੋਂ ਲੈ ਕੇ ਜਿਹੜੇ ਬਾਕੀ 3 ਕੇਸ ਜਿਹੜੇ ਕਿਡਨੈਪ ਦੇ ਲੁਧਿਆਣੇ ਤੋਂ ਆ, ਜਿਹਨੇ ਜਿਹੜੇ ਵੀ 22 ਸਾਲ ਦੇ ਸ਼ਾਇਦ ਕਰੀਬ ਹੋ ਗਿਆ ਔਰ ਉੱਥੇ ਦਿੱਲੀ ਦੇ ਵਿੱਚ ਉਹਦਾ ਕੇਸ ਚੱਲ ਰਿਹਾ, ਕੀ ਉਹ ਕਿਸੇ ਪਾਸੇ ਲੱਗਾ? ਇਸ ਤੋਂ ਇਲਾਵਾ ਹੋਰ ਕਿੰਨੇ ਕੇਸ ਨੇ? ਜੇ ਆਪਾਂ ਇਸ ਨੂੰ ਟੋਟੈਲਿਟੀ ਦੇ ਵਿੱਚ ਦੇਖਣਾ ਤਾਂ ਇਹ ਸਿਸਟਮ ਜਿਹੜਾ ਇਸ ਗੱਲ ਦੇ ਲਈ ਪੂਰੀ ਤਰ੍ਹਾਂ ਨਾਲ ਜ਼ਿੰਮੇਵਾਰ ਹੈ। ਹੁਣ ਜਿਹੜੀ ਗੱਲ ਕਹਿੰਦੇ ਆ ਨਾ ਕਿ ਅਸੀਂ ਆ ਜਿਹੜੇ ਉਹਦੇ ਸਕਿਉਰਟੀ ਲਾਈ ਸੀ ਤੇ ਸਕਿਉਰਟੀ ਦੇ ਉੱਤੇ ਐਕਸ਼ਨ ਲਓ, ਕਿਉਂ ਸਕਿਉਰਟੀ ਦੇ ਉੱਤੇ ਐਕਸ਼ਨ ਲਓ ਜੀ? ਜਿਹੜੀ ਬਾਕੀ ਪੰਜਾਬ ਪੁਲਿਸ ਆ ਜਿਹਨਾਂ ਨੂੰ ਪਤਾ ਸੀ ਕਿ ਪੰਜਾਬ ਪੁਲਿਸ ਬੱਚੀ ਸੀ, ਇੱਕ SIT ਬਣੀ ਹੋਈ ਹੈ ਜੀ, KP ਸਿੰਘ ਜੀ, SIT ਬਣੀ ਹੋਈ ਆ, ਔਰ ਉਹਨਾਂ ਨੂੰ ਪਤਾ ਕਿ ਜਦੋਂ ਇਹ ਜਿਹੜਾ ਬੰਦਾ ਵਾ ਕਿਸੇ ਵੇਲੇ ਵੀ ਭਗੌੜਾ ਹੋ ਸਕਦਾ, ਕਿ ਉਹ ਪੂਰਾ ਉਹਦਾ ਸਰਵੇਲੈਂਸ ਸਾਰਾ ਜਿਹੜਾ ਵਾ ਸਾਇੰਟੀਫਿਕਲੀ ਟੈਕਨੀਕਲੀ ਔਰ ਫਿਜ਼ੀਕਲੀ ਨਹੀਂ ਸੀ ਕਰ ਸਕਦੇ ਕਿ ਬੰਦਾ ਠੀਕ ਹੈ ਜਿੰਨਾ ਚਿਰ ਤੱਕ ਉਹਦੇ ਕੋਲ ਪ੍ਰੋਟੈਕਸ਼ਨ ਹੈ, ਸੈਸ਼ਨ ਕੋਰਟ ਦਾ ਆਰਡਰ ਹੈ, ਉਹਦੀ ਅਰੈਸਟ ਜਿਹੜੀ। ਬਾਠ ਸਾਹਿਬ ਥੋੜ੍ਹਾ ਐਡ ਆਨ ਕਰ ਲੈਂਦੇ ਮੈਨੂੰ, ਬਾਠ ਸਾਹਿਬ ਥੋੜ੍ਹਾ ਐਡ ਆਨ ਕਰ ਲੈਂਦੋ, ਤੁਸੀਂ ਬਹੁਤ ਡਿਟੇਲ ਵਿੱਚ ਦੱਸਦੇ ਪਏ ਹੋ। ਬਾਠ ਸਾਹਿਬ ਮੇਰਾ ਸਵਾਲ ਇਹ ਹੈ ਕਿ ਮੈਂ ਇੱਕ ਸੁਣ ਰਿਹਾ ਸੀਗਾ ਤੁਹਾਡੇ ਵਰਗੇ ਇੱਕ ਵਕੀਲ ਨੂੰ, ਉਹ ਇਹ ਕਹਿ ਰਹੇ ਸੀਗੇ ਕਿ ਜਦੋਂ ਸਕਿਉਰਟੀ ਦੇ ਵਿੱਚ ਬੰਦਾ ਲਗਾਤਾਰ ਇੰਨੇ ਸਾਲ ਰਹਿ ਜਾਵੇ ਤਾਂ ਉਹ ਪਰਿਵਾਰ ਵਰਗਾ ਹੀ ਹੋ ਜਾਂਦਾ, ਜਿਹੜੇ ਮੁਲਾਜ਼ਮ ਉੱਥੇ ਪੰਜਾਬ ਦੇ ਵੀ ਲੱਗੇ ਹੋਏ ਸੀ ਉਹਨਾਂ ਦੇ ਨਾਲ ਸੁਮੇਸ਼ ਸੈਣੀ ਦੇ ਨਾਲ। ਸਰ ਮੈਂ ਸਵਾਲ ਹੀ ਲੈ ਰਿਹਾ, ਤੁਸੀਂ ਉਹ ਸਿਸਟਮ 'ਤੇ ਸਵਾਲ ਚੁੱਕਦੇ ਪਏ ਹੋ, ਉਹ ਸਿਸਟਮ ਇਹ ਕਹਿੰਦਾ ਕਿ ਪਰਿਵਾਰ ਵਰਗੇ ਹੋ ਜਾਂਦੇ ਅਤੇ ਫਿਰ ਉਹਨਾਂ ਤੋਂ ਜ਼ਿਆਦਾ ਆਸ ਨਹੀਂ ਕੀਤੀ ਜਾ ਸਕਦੀ। ਬਾਠ ਸਾਹਿਬ ਜਦੋਂ ਇਹ ਦਲੀਲ ਰੱਖੀ ਜਾਵੇ, ਬਾਠ ਸਾਹਿਬ ਉਸ ਉਦੋਂ ਸਿਸਟਮ 'ਤੇ ਕਿਹੜੇ ਸਵਾਲ ਚੁੱਕਣੇ ਚਾਹੀਦੇ ਫਿਰ? ਮੈਂ ਕਹਿੰਦਾ ਜੀ ਬਿਲਕੁਲ ਇਹਦੇ 'ਤੇ ਸਵਾਲ ਬਣ ਰਹੇ। ਮੈਂ ਇਹ ਵੀ ਕਹਿੰਦਾ ਕਿ ਚਲੋ ਠੀਕ ਹੈ ਜੀ, ਉਹਨਾਂ ਦੇ ਸੰਬੰਧ ਹੋ ਗਏ, ਲੈਟ ਅਸ ਅਜ਼ਿਊਮ, ਲੈਟ ਅਸ ਪ੍ਰਜ਼ਿਊਮ ਇਟ, ਪਰ ਬਾਕੀ ਸਕਿਉਰਟੀ ਜਿਹੜੀ SIT ਦੀ ਕਿੱਥੇ ਸੀ? ਉਹ ਕਿੱਥੇ ਸੀ? ਉਹਨਾਂ ਨੂੰ ਪਤਾ ਨਹੀਂ ਸੀ ਹੈ ਕਿ ਜਿਹੜਾ ਇਹ ਬੰਦਾ ਜਿਹੜਾ ਹੈ ਵਾ ਉਹ ਬਚ ਜਾਵੇਗਾ। ਉਸ ਤੋਂ ਬਾਅਦ ਹੀ ਬਾਠ ਸਾਹਿਬ ਤੁਸੀਂ ਸਿੱਧਾ ਇਹ ਕਹਿਣਾ ਚਾਹ ਰਹੇ ਹੋ ਕਿ SIT ਦੇ ਸ਼ੈਲਟਰ ਦੇ ਤਹਿਤ ਸੁਮੇਸ਼ ਸੈਣੀ ਫਰਾਰ ਹੋਇਆ? ਹਾਂ ਬਿਲਕੁਲ, ਮੈਂ ਸਮਝਦਾ ਕਿ ਇਹਨਾਂ ਦੀ ਬਿਲਕੁਲ ਜਿਹੜੀ ਹੈ ਉਹਨਾਂ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਇਸ ਗੱਲ ਦੇ ਲਈ ਕਿ ਇਹ ਫਰਾਰ ਨਾ ਹੋ ਸਕੇ। ਦੂਸਰੀ ਗੱਲ ਟੈਕਨੀਕਲੀ KP ਸਿੰਘ ਜੀ, ਮੈਂ ਉਹਨੂੰ ਫਰਾਰ ਨਹੀਂ ਕਹਾਂਗਾ, ਅਬਸਕਾਉਂਡਰ ਨਹੀਂ ਕਰਾਂਗਾ, ਕਹਾਂਗਾ ਕਿਉਂਕਿ ਦੇਖੋ
ਜਿਹੜਾ ਕਨਸਟੀਟਿਊਸ਼ਨਲ ਐਜ਼ ਅ ਲੀਗਲ ਜੋ ਪ੍ਰੋਸੀਜਰ ਹੈ ਉਹਦੇ ਕੋਲ ਕਾਨੂੰਨੀ ਅਧਿਕਾਰ ਹੈ ਤੁਸੀਂ ਇਹ ਕਹੋਗੇ ਬਾਟ ਸਾਹਿਬ ਕਾਨੂੰਨੀ ਅਧਿਕਾਰ ਹੈ ਸੁਮੇਸ਼ ਸੈਣੀ ਕੋਲੇ ਉਹਨੇ ਨੈਚੁਰਲੀ ਜਿਹੜੀ ਐਂਟੀਸਪੇਟਰੀ ਬੇਲ ਹੈ ਦੈਟ ਇਜ਼ ਪ੍ਰੋਵਾਈਡਡ ਬਾਈ ਦੀ ਕ੍ਰਿਮੀਨਲ ਪ੍ਰੋਸੀਜਰ ਆਫ ਕੋਰਟ ਕਿ 438 ਕ੍ਰਿਮੀਨਲ ਪ੍ਰੋਸੀਜਰ ਆਫ ਕੋਰਟ ਦੇ ਵਿੱਚ ਪਹਿਲਾਂ ਸੈਸ਼ਨ ਕੋਰਟ ਦੇ ਵਿੱਚ ਫਿਰ ਹਾਈ ਕੋਰਟ ਹਾਈ ਕੋਰਟ ਤੋਂ ਬਾਅਦ ਜਿਹੜੀ ਕ੍ਰਿਮੀਨਲ ਪ੍ਰੋਸੀਜਰ ਕੋਰਟ ਹੈ ਉਹਦੀ ਜਿਹੜੀ ਰੈਮਡੀਜ਼ ਆ ਉਹ ਐਗਜ਼ੌਸਟ ਹੋ ਜਾਂਦੀ ਹੈ ਉਸ ਤੋਂ ਬਾਅਦ ਉਹਦੇ ਕੋਲ ਸਿਰਫ ਇੱਕ ਜਿਹੜਾ ਬਚਦਾ ਹੈ ਉਹ ਹੈਗਾ ਵਾ ਆਰਟੀਕਲ 136 ਦੇ ਥੱਲੇ ਜਿਹਦੇ ਵਿੱਚ ਸਪੈਸ਼ਲ ਪਾਵਰਸ ਜਿਹੜੀਆਂ ਸੁਪਰੀਮ ਕੋਰਟ ਕੋਲ ਹੈ ਕਿ ਜਿਹੜੀ ਲੀਵ ਆਫ ਸਪੈਸ਼ਲ ਪਟੀਸ਼ਨ ਹੈ ਉਹ ਲੀਵ ਉਹਨੂੰ ਗ੍ਰਾਂਟ ਕਰਕੇ ਸਿਰਫ ਉਹਨਾਂ ਕੇਸਾਂ ਦੇ ਵਿੱਚ ਸਿਰਫ ਮੈਂ ਇਸ ਗੱਲ 'ਤੇ ਸਟ੍ਰੈਸ ਦੇ ਰਿਹਾ ਸਿਰਫ ਉਹਨਾਂ ਕੇਸਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਸੁਪਰੀਮ ਕੋਰਟ ਨੂੰ ਲੱਗੇ ਕਿ ਹਾਂ ਇਹਦੇ ਵਿੱਚ ਕੋਈ ਬਹੁਤ ਵੱਡਾ ਜਿਹੜਾ ਇੰਪੋਰਟੈਂਟ ਇਸ਼ੂ ਇਨਵੋਲਵਡ ਹੈ ਜਿਹਦਾ ਜਿਹੜਾ ਜਸਟਿਸ ਐਟ ਸਟੇਕ ਹੈ ਲੀਗਲ ਪੁਆਇੰਟ ਜਿਹੜਾ ਇਨਵੋਲਵਡ ਹੈ ਉਹਨਾਂ ਉਹਨਾਂ ਹਾਲਤਾਂ ਦੇ ਵਿੱਚ ਸੁਪਰੀਮ ਕੋਰਟ ਜਿਹੜੀ ਹੈ ਉਹਨੂੰ ਸਪੈਸ਼ਲ ਡੀਪ ਜਿਹੜੀ ਉਹ ਦੇ ਸਕਦੀ ਹੈ ਕਿ ਹਾਂ ਤੂੰ ਇੱਥੇ ਅਪਰੋਚ ਜਿਹੜੀ ਉਹ ਕਰ ਲਓ ਪਰ ਮੈਂ ਉਸ ਤੋਂ ਪਹਿਲਾਂ ਦੀ ਗੱਲ ਚਾਹੁੰਦਾ ਮੈਂ ਇਹ ਗੱਲ ਕਰ ਰਿਹਾ ਕਿ ਜਦੋਂ ਪੁਲਿਸ ਕਿਤੇ ਵੀ ਹੋਵੇ ਜਦੋਂ ਉਹ ਚਾਹੁੰਦੀ ਹੋਵੇ ਕਿ ਇਸ ਆਦਮੀ ਨੂੰ ਅਸੀਂ ਫੜਨਾ ਤਾਂ ਪੁਲਿਸ ਕੋਲੇ ਇਹ ਸਾਰੇ ਅੱਜ ਐਡਵਾਂਸ ਟੈਕਨੋਲੋਜੀ ਹੈ ਸਰਵੇਲੈਂਸ ਹੈ ਬਹੁਤ ਸਾਰੇ ਤਰੀਕੇ ਹੈ ਉਹਨਾਂ ਦੇ ਕੋਲ ਇੰਨੀ ਮੈਨ ਫੋਰਸ ਹੈ ਕਿ ਉਹ ਇਹ ਕਰ ਸਕਦੇ ਆ ਕਿ ਹਾਂ ਅਸੀਂ ਇਸ ਆਦਮੀ ਨੂੰ ਅਰੈਸਟ ਕਰਨਾ ਹੀ ਕਰਨਾ ਹੈ ਇਸ ਕਰਕੇ ਮੈਂ ਜ਼ਰੂਰ ਕਹਾਂਗਾ ਕਿਤੇ ਨਾ ਕਿਤੇ ਉਹਨੂੰ ਲੈਕਸ ਕਹਿ ਦਿਓ ਲਾਪਰਵਾਹੀ ਕਹਿ ਦਿਓ ਨੈਗਲੀਜੈਂਟ ਕਹਿ ਦਿਓ ਪਰ ਮੈਂ ਇਹ ਨਹੀਂ ਕਹਾਂਗਾ ਕਿ ਐਸ ਆਈ ਟੀ ਇਸ ਲੈਵਲ ਦਾ ਕੇਸ ਹੋਵੇ ਤੇ ਐਸ ਆਈ ਟੀ ਕੋਲ ਨੈਗਲੀਜੈਂਸ ਹੋ ਜਾਵੇ ਜਿਹੜੇ ਸਪੈਸ਼ਲਾਈਜ਼ਡ ਬੰਦੇ ਬੈਠੇ ਨੇ ਕਿਤੇ ਨਾ ਕਿਤੇ ਉਹਨਾਂ ਦੀ ਇੱਕ ਜਿਹੜੀ ਸੌਫਟ ਕਾਰਨਰ ਇਸ ਬੰਦੇ ਪ੍ਰਤੀ ਜ਼ਰੂਰ ਹੈ ਕਿਉਂਕਿ ਏਡੇ ਵੱਡੇ ਰੈਂਕ ਦੇ ਉੱਤੇ ਆ ਐਸ ਆਈ ਟੀ ਵਾਲੇ ਜਿਹੜੇ ਉਹ ਹਮੇਸ਼ਾ ਉਹਦੇ ਰਹਿਤ ਰਹੇ ਨੇ ਕਿ ਕਿਤੇ ਨਾ ਕਿਤੇ ਹੈ ਪਰਿਵਾਰ ਨੂੰ ਪੁੱਛਿਆ ਜਾ ਸਕਦਾ ਵੀ ਭਾਈ ਇਹ ਬੰਦਾ ਕਿੱਥੇ ਗਿਆ ਮੈਂ ਕਹਿੰਦੇ ਪਰਿਵਾਰ ਨੂੰ ਨੀਗਾ ਪੁਲਿਸ ਕੋਲੇ ਪਾਵਰ ਹੈ ਅੰਡਰ ਸੈਕਸ਼ਨ 160 ਸੀਆਰਪੀਸੀ ਕਿ ਉਹ ਕਿਸੇ ਨੂੰ ਵੀ ਬੁਲਾ ਸਕਦੇ ਆ ਕੱਲੇ ਪਰਿਵਾਰ ਨੂੰ ਨੀ ਕੋਈ ਵੀ ਉਹਨਾਂ ਦਾ ਰਿਸ਼ਤੇਦਾਰ ਕੋਈ ਵੀ ਜਿਹੜੇ ਉਹਨਾਂ ਦੇ ਪ੍ਰੋਟੈਕਸ਼ਨ ਦੇ ਵਿੱਚ ਨੇ ਮੁਲਾਜ਼ਮ ਨੇ ਉਹਨਾਂ ਦੀ ਜਿਹੜੀ ਪ੍ਰੋਟੈਕਸ਼ਨ ਦਾ ਜਿਹੜਾ ਸਿਕਿਉਰਿਟੀ ਦਾ ਇੰਚਾਰਜ ਹੈ ਜਾਂ ਐਨੀ ਪਰਸਨ ਉਹਦੇ 'ਚ ਬਹੁਤ ਬਰੋਡ ਪਾਵਰ ਠੀਕ ਹੈ ਕਿ ਐਨੀ ਪਰਸਨ ਹੂ ਹੈਜ਼ ਸਮ ਇਨਫੋਰਮੇਸ਼ਨ ਰਿਗਾਰਡਿੰਗ ਦਿਸ ਅਕਿਊਜ਼ ਦੇ ਕੈਨ ਕਾਲ ਹਿਮ ਐਂਡ ਉਹਦੀ ਪੁੱਛਗਿੱਛ ਕਰ ਸਕਦੇ ਆ ਠੀਕ ਹੈ ਠੀਕ ਹੈ ਕਹਿ ਸਕਦੇ ਵੀ ਦੱਸੋ ਕਿੱਥੇ ਬਰਸਰ ਸਾਹਿਬ ਠੀਕ ਹੈ ਇਹ ਤਾਂ ਸਵਾਲ ਇਹ ਨਹੀਂ ਨਾ ਇਸ ਤੇ ਤਾਂ ਦੇ ਨਿਊ ਅਰਲੀਅਰ ਪਹਿਲੇ ਜਾਣਦੇ ਸੀ ਇਸ ਕਰਕੇ ਉਹਨਾਂ ਨੇ ਉਹ ਪ੍ਰਬੰਧ ਨਹੀਂ ਕੀਤਾ ਜਿਹੜਾ ਐਸਆਈਟੀ ਨੂੰ ਕਰਨਾ ਚਾਹੀਦਾ ਸੀ ਠੀਕ ਹੈ ਬਰਸਰ ਸਾਹਿਬ ਤੁਹਾਡੇ ਵਰਗੀਆਂ ਪੋਲੀਟੀਕਲ ਪਾਰਟੀਆਂ ਸਰ ਇਸ ਮੁੱਦੇ ਤੇ ਬਿਆਨਬਾਜ਼ੀ ਕਰਨ ਤੋਂ ਬਚਦੀਆਂ ਪਈਆਂ ਅੱਗੇ ਤੇ ਇੱਕ ਮਿੰਟ 'ਚ ਬਿਆਨ ਆ ਜਾਂਦਾ ਸੀਗਾ ਹੁਣ ਕਿਉਂ ਨਹੀਂ ਬੋਲਦੇ ਪਏ ਤੁਸੀਂ ਸਰ ਖੁਦ ਇਸ ਪੇਸ਼ੇ ਨਾਲ ਤਾਲੁਕ ਰੱਖਦੇ ਹੋ ਬਰਸਰ ਸਾਹਿਬ ਤੁਸੀਂ ਇਹ ਗੱਲ ਕਿਉਂ ਨਹੀਂ ਚੱਕ ਰਹੇ ਕਿ ਉਹਦੇ ਪਰਿਵਾਰ ਤੋਂ ਪੁੱਛ ਕੇ ਕੀਤੀ ਜਾਵੇ ਕਿੱਥੇ ਹੈ ਸੈਣੀ ਸਾਡਾ ਕਾਨੂੰਨ ਦੇ ਵਿੱਚ ਪੂਰਾ ਵਿਸ਼ਵਾਸ ਹੈ ਜੇ ਅਸੀਂ ਬੋਲ ਰਹੇ ਹਾਂ ਤਾਂ ਹੀ ਤੁਹਾਡੇ ਚੈਨਲ ਤੇ ਬੈਠ ਕੇ ਗੱਲ ਕਰ ਰਹੇ ਹਾਂ ਔਰ ਕਾਨੂੰਨ ਮੁਤਾਬਕ ਅਸੀਂ ਚਾਹੁੰਦੇ ਹਰ ਬੰਦਾ ਚਾਹੇ ਕੋਈ ਵੀ ਕਿੰਨਾ ਵੱਡਾ ਹੋਵੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੁਹਾਡੀ ਪਾਰਟੀ ਸਾਰੇ ਡਿਮਾਂਡ ਕਰਦੀ ਹੈ ਕਿ ਉਹਦੇ ਪਰਿਵਾਰ ਤੋਂ ਪੁੱਛਿਆ ਜਾਵੇ ਕਿੱਥੇ ਹੈ ਸੈਣੀ ਜਾਂ ਨਹੀਂ ਕਰਦੀ ਬਿਲਕੁਲ ਸੈਣੀ ਦੇ ਹਰ ਸਾਥੀ ਤੋਂ ਪੁੱਛਿਆ ਜਾਵੇ ਕਿ ਸੈਣੀ ਕਿੱਥੇ ਹੈ ਉਹਦੇ ਪਰਿਵਾਰ ਤੋਂ ਵੀ ਪੁੱਛਿਆ ਜਾਵੇ ਪਰ ਅਫਸੋਸ ਇਸੇ ਗੱਲ ਦਾ ਜਿੱਦਾਂ ਬਾਟ ਸਾਹਿਬ ਨੇ ਕਿਹਾ ਕਿ ਇੱਥੇ ਵੱਡੇ ਲੋਕਾਂ ਵਾਸਤੇ ਹੋਰ ਕਾਨੂੰਨ ਹੈ ਆਮ ਗਰੀਬ ਜਨਤਾ ਵਾਸਤੇ ਹੋਰ ਕਾਨੂੰਨ ਹੈ ਭਾਵੇਂ ਕਿ ਕਨਸਟੀਟਿਊਸ਼ਨ ਮੁਤਾਬਕ ਕਾਨੂੰਨ ਇੱਕੋ ਹੀ ਹੈ ਪਰ ਉਹਨੂੰ ਲਾਗੂ ਕਰਨ ਵਾਸਤੇ ਜਿਹੜੇ ਬੇਈਮਾਨ ਜਾਂ ਫੇਵਰ ਕਰਨ ਵਾਲੇ ਅਫਸਰ ਨੇ ਜਾਂ ਪੋਲੀਟੀਸ਼ੀਅਨ ਦੇ ਜਿਹੜੇ ਪ੍ਰੈਸ਼ਰ ਥੱਲੇ ਆ ਕੇ ਕੰਮ ਕਰਦੇ ਨੇ ਉਹ ਲੋਕ ਕਾਨੂੰਨ ਨੂੰ ਸਹੀ ਢੰਗ ਨਾਲ ਲਾਗੂ ਨਹੀਂ ਕਰਦੇ ਭਾਵੇਂ ਕਾਨੂੰਨ ਇੱਕ ਹੈ ਪਰ ਉਹਨੂੰ ਉਹਦੇ ਇਮਿਊਨਿਟੀ ਲੈ ਲੈਂਦੇ ਨੇ ਉਹਦੇ ਵਿੱਚੋਂ ਲੂਪ ਹੋਲ ਲੱਭ ਲੈਂਦੇ ਨੇ ਔਰ ਮੈਂ ਇਸ ਗੱਲ ਦੇ ਉੱਤੇ ਜਿਹੜੇ ਐਡਵੋਕੇਟ ਪ੍ਰਦੀਪ ਸਿੰਘ ਵਿਰਕ ਜਿਨ੍ਹਾਂ ਨੇ ਇਸ ਮੁੱਦੇ ਨੂੰ ਚੱਕਿਆ ਮੈਂ ਉਹਨਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਅੰਜਾਮ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹ ਨੌਜਵਾਨ ਲੜ ਰਿਹਾ ਆਪਣੇ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਇਹ ਕੱਲਾ ਸੈਣੀ ਦਾ ਮੁੱਦਾ ਨਹੀਂ ਇਹ ਕਨਸਟੀਟਿਊਸ਼ਨ ਦਾ ਵੀ ਮੁੱਦਾ ਹੈ ਜਿਹਦੇ ਨਾਲ ਸਾਡੇ ਅੱਜ ਜੇ ਜੁਡੀਸ਼ਰੀ ਨੇ ਇੱਕ ਫੈਸਲਾ ਦਿੱਤਾ ਨਾ ਪੂਰੇ ਦੁਨੀਆ ਦੇ ਲੋਕਾਂ ਦਾ ਹਿੰਦੁਸਤਾਨ ਦੀ ਜੁਡੀਸ਼ਰੀ ਤੇ ਵਿਸ਼ਵਾਸ ਬੰਨਿਆ ਗਿਆ ਚਲੋ ਠੀਕ ਹੈ ਸਰ ਕੋਈ ਇਨਸਾਫ ਮਿਲੂਗਾ ਠੀਕ ਹੈ ਬਰਸਰ ਸਾਹਿਬ ਮੈਂ ਇੱਕ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਉਂਗਾ ਸਾਬਕਾ ਡੀਜੀਪੀ ਸੁਮੇਸ਼ ਸੈਣੀ ਇਹ ਜੈਡ ਪਲੱਸ ਸਿਕਿਉਰਿਟੀ ਹੈ ਜਿਹਨੂੰ ਛਤਰੀ ਕਿਹਾ ਜਾਂਦਾ ਸੁਰੱਖਿਆ ਛਤਰੀ ਉਹ ਛੱਡ ਕੇ ਚਲਾ ਗਿਆ ਪਰ ਹੁਣ ਕਿਹੜੀ ਛਤਰੀ ਹੇਠ ਲੁਕਿਆ ਸਵਾਲ ਇਹੀ ਹੈ ਵਾਪਸ ਆ ਰਿਹਾ ਭਗੌੜੇ ਸੁਮੇਸ਼ ਸੈਣੀ ਨੂੰ ਕਿਹੜੀ ਸ਼ਹਿ ਬਚਾਉਣ 'ਚ ਲੱਗੇ ਹਰਦੀਪ ਸਿੰਘ ਕਿੰਗਰਾ ਇਹ ਵੈਸੇ ਤੁਹਾਡੇ ਲਈ ਇਸ ਸਵਾਲ ਨੂੰ ਡਿਫੈਂਡ ਕਰਨਾ ਬੜਾ ਔਖਾ ਮੈਂ ਪਹਿਲਾਂ ਵੀ ਕੀਤਾ ਸੀਗਾ ਹੁਣ ਫਿਰ ਕਰ ਰਿਹਾ ਕਾਨੂੰਨ ਸਾਰਿਆਂ ਲਈ ਬਰਾਬਰ ਹੁੰਦਾ ਤਾਂ ਕਾਨੂੰਨ ਦੀ ਪਾਲਣਾ ਕਿਵੇਂ ਕਰਵਾਉਣੀ ਹੈ ਸਰ ਇਹ ਸਰਕਾਰਾਂ 'ਤੇ
उस सिस्टम ते उस सियासत ते निर्भर करता कि कानून की पालना किवें करवानी है। किंगरा साहब तुहाडे ते सवाल यही है, तुसीं लोकां नूं पब्लिक डोमेन दे विच जाके दसो तां सही समेत सैनी दे लई तुसीं हुण तक कीता की है? सिर्फ ये कह देना कि एस आई टी छापे मार रही है, ये ना दसना कि एस आई टी ने छापे मारने क्यों शुरू किए, उस तो पहले एस आई टी की करती पी सी, इस सवाल का जवाब कौन देगा किंगरा साहब? देखो के पी, ये कोई दो राय नहीं है कि सुमेध सैनी वर्गे क्रिमिनल दे जिहड़ा कि एक नॉर्मल आई पी एस परमेश्वर तो लैके तो डी जी पी तक ही हैड ऑफ द फोर्स बनया पंजाब दा, उहदे किते ना किते गॉडफादर जरूर हैगे है, वो गॉडफादर तो बिना नहीं सी। इहदा पंजवां नंबर सी सीनियोरिटी दे विच, सरदार प्रकाश सिंह बादल मुख्यमंत्री सी ते सरदार सुखबीर सिंह बादल होम मिनिस्टर सी, उन्हां ने पंजवें नंबर तो चक के इस नूं डी जी पी बनाया। कोई उन्हां नूं एक सवाल पुछे, सरदार प्रकाश सिंह बादल दे भाणजे नाल इहने बदतमीजी कीती सी, उहनूं चक के लै गया सी डीसी दे घरों, दरबारा सिंह गुरु डी सी सी बठिंडे, ते आपदे घरे नूं जाके शराब पियाई सी, दरबारा सिंह गुरु ने मैनूं कहानी सुनाई है, ठीक है। इस करके उहदे गॉडफादर उहनां नूं भी पुछिया जावे, जनता प्रकाश सिंह बादल नूं ते सुखबीर सिंह बादल नूं भी पुछे कि तुसानूं इह बंदा डी जी पी बनाउण वास्ते होर कोई लभ्या नहीं, तुसीं इहदे दो कारण हो सकदे आ, या तां सुमेध सिंह सैणी सुखबीर सिंह बादल नूं ब्लैकमेल करदा सी, ते या फिर सुमेध सिंह सैणी जिहड़ा उह पलायबल सी सुखबीर बादल होणा वास्ते अपना एजेंडा पुश करन वास्ते, इहनां दोनां तों बिना कोई गल नहीं गई। सो इस करके इहनां दे गॉडफादर हुंदे आ, गॉडफादर बिना कोई नहीं बच सकदा। के पी एस गिल की मैं तुहानूं कहानी सुनाउणा, मैं सोलन पोस्टड सी, सोलन सैटल होया के पी एस गिल, मेरी मैं उन्हूं कर्टसी कॉल वास्ते 9 बजे सवेरे गया, अत दा शराबी सी 9 बजे, के पी एस गिल मैं अज टीवी ते कह रहा, मैं टीवी ते बैठ के कह रहा के पी एस गिल डक्या सी शराब दा सवेरे 9 बजे, किस बंदे ने उन्हूं डी जी पी बनाया जब शराब सवेरे 9 बजे पी लैंदा सी, ओह किसे ने रोकया उन्हां नूं? ए तुहाडी पार्टी ने बनाया सी सर, ਤੁਹਾਡੀ ਪਾਰਟੀ ਬਣਾਇਆ ਸੀ ਕਿੰਗਰਾ ਸਾਹਿਬ, ਜਿਹੜੀ ਪਾਰਟੀ 'ਚ ਤੁਸੀਂ ਹੋ ਉਸੇ ਪਾਰਟੀ ਨੇ ਬਣਾਇਆ ਸੀਗਾ, ਉਸੇ ਪਾਰਟੀ ਨੇ ਬਣਾਇਆ ਸੀ ਜਿਹੜੀ ਪਾਰਟੀ ਵਿੱਚ ਬਰਸਟ ਸਾਹਿਬ ਰਹੇ ਆ, ਉਸੇ ਪਾਰਟੀ ਨੇ ਬਣਾਇਆ ਸੀ। ਜੋ ਮਰਜ਼ੀ ਹੋਵੇ, ਜੋ ਮਰਜ਼ੀ ਹੋਵੇ, ਮੈਂ ਅੱਜ ਕਹਿ ਰਿਹਾਗਾ ਇਹ ਹਲਕ ਗਏ ਸੀ ਪੁਲਿਸ ਅਫਸਰ, ਇਹਨਾਂ ਨੂੰ ਪਤਾ ਨਹੀਂ ਸੀ ਪਬਲਿਕ ਰਾਜ ਲੋਕ ਰਾਜ ਕੀ ਹੁੰਦਾ ਹੈ, ਜਦੋਂ ਗਵਰਨਰ ਰਾਜ ਰਿਹਾ ਇੱਥੇ ਹਲਕ ਗਏ ਸੀ, ਇਹ ਬਹੁਤ ਸਾਰੇ ਪੁਲਿਸ ਅਫਸਰ ਹਲਕੇ, ਉਦੋਂ ਥਾਣੇਦਾਰਾਂ ਨੂੰ ਐਸਐਸਪੀ ਲਾ ਦਿੱਤਾ, ਕੈਰੀ ਯੋਰ ਓਨ ਰੈਂਕ ਐਂਡ ਪੈਨਸ਼ਨ, ਕਿਹੜਾ ਕਾਨੂੰਨ ਸੀ ਮੈਨੂੰ ਲਿਆ ਕੇ ਦਿਖਾਓ? ਤੁਸੀਂ ਇੱਕ ਗੱਲ ਕੀ ਕਿੰਗਰਾ ਸਾਹਿਬ ਜਿਹੜਾ ਕੀਤਾ, ਕਿੰਗਰਾ ਸਾਹਿਬ ਤੁਸੀਂ ਜਿਹੜੀਆਂ ਚੀਜ਼ਾਂ ਦੱਸ ਰਹੇ ਹੋ ਤੁਹਾਨੂੰ ਪਤਾ ਹੈ ਇਸ ਬਾਰੇ, ਦਰਬਾਰਾ ਸਿੰਘ ਗੁਰੂ ਵਾਲਾ ਕੀ ਕਿੱਸਾ, ਤੁਸੀਂ ਕੇ ਪੀ ਐਸ ਨੂੰ ਗਿੱਲ ਨੂੰ ਮਿਲੇ ਹੋ ਸਵੇਰੇ 9 ਵਜੇ, ਕਿਵੇਂ ਡੱਕਿਆ ਸੀ ਇਹ ਤੁਸੀਂ ਸਰ, ਇਹ ਤੁਹਾਨੂੰ ਜ਼ਿਆਦਾ ਜਾਣਕਾਰੀ ਹੈ। ਮੇਰਾ ਸਵਾਲ ਹੈ ਸਰ, ਤੁਸੀਂ ਇੱਕ ਸਵਾਲ ਖੜਾ ਕੀਤਾ ਕਿ ਹੋ ਸਕਦਾ ਸੁਖਬੀਰ ਬਾਦਲ ਨੂੰ ਬਲੈਕਮੇਲ ਕਰਦਾ ਹੋਵੇ ਜਾਂ ਬਾਦਲ ਪਰਿਵਾਰ ਨੂੰ ਬਲੈਕਮੇਲ ਕਰਦਾ ਹੋਵੇ, ਲੋਕ ਇੱਕ ਸਵਾਲ ਕਰ ਰਹੇ ਆ ਕਿ ਤੇ ਕੈਪਟਨ ਸਾਹਿਬ ਨੂੰ ਬਲੈਕਮੇਲ ਤਾਂ ਨਹੀਂ ਕਰਿਆ ਸੁਮੇਧ ਸੈਣੀ ਇਸ ਵਾਰ? ਦੇਖੋ ਪ੍ਰੈਜ਼ੈਂਟ ਸਰਕਾਰ ਨੂੰ ਬਲੈਕਮੇਲ ਨਹੀਂ ਕਰ ਸਕਦਾ, ਉਹਦਾ ਰੀਜ਼ਨ ਹੈ, ਉਹਦਾ ਰੀਜ਼ਨ ਇਹ ਹੈ ਕਿ ਸੁਮੇਧ ਸਿੰਘ ਸੈਣੀ ਇਸ ਵੇਲੇ ਜਿਹੜਾ ਹੈ, ਜੇ ਪ੍ਰੈਜ਼ੈਂਟ ਸਰਕਾਰ ਅਗਰੈਸਿਵ ਹੋ ਕੇ ਉਹਦੇ ਤੇ ਦਬਾਅ ਪਾਉਂਦੀ ਹੈ ਤਾਂ ਉਹ ਜਿਹੜੀ ਬੇਲ 'ਚ ਕਹਿ ਰਿਹਾ ਕਿ ਮੇਰੇ ਤੇ ਸਰਕਾਰ ਜਿਹੜੀ ਹੈ ਉਹ ਉਲਟ ਹੈ, ਪ੍ਰੈਜ਼ੈਂਟ ਸਰਕਾਰ ਉਹਦੇ ਉਹਨੂੰ ਜਿਹੜੀ ਆ ਹਵਾ ਮਿਲਦੀ ਹੈ, ਇਹ ਗੱਲਾਂ ਸੋਚਣ ਵਾਲੀਆਂ। ਕੇ ਪੀ ਮੈਂ ਤੁਹਾਨੂੰ ਦੱਸਦਾਗਾ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਇਹ ਲੋਕ ਸੀਗੇ ਜਿਹੜੇ ਇਸ ਤਰ੍ਹਾਂ ਦੇ ਪੁਲਿਸ ਅਫਸਰ ਸੀ ਸੁਮੇਧ ਸਿੰਘ ਸੈਣੀ ਵਰਗੇ, ਉਹ ਕਲੰਕ ਸੀ ਪੰਜਾਬ ਦੇ ਪੁਲਿਸ ਦੇ ਉੱਤੇ, ਪੰਜਾਬ ਪੁਲਿਸ ਦੇ ਵਿੱਚ ਮੇਰੇ ਫਾਦਰ ਵੀ ਪੰਜਾਬ ਪੁਲਿਸ 'ਚ ਸੀ, ਮੈਂ ਕਹਿੰਦਾ ਉਹ ਇਹ ਨਹੀਂ ਮੈਂ ਕਹਿੰਦਾ ਕਿ ਪੁਲਿਸ ਮਾੜੀ ਹੈ, ਬਹੁਤ ਚੰਗੇ ਬੰਦੇ ਆ, ਮੋਗੇ ਦੇ 2 ਭਰਾ ਸੀ ਉਹਨਾਂ ਨੇ, ਬਿਲਕੁਲ ਤੁਸੀਂ ਦੇਖੋ ਬੇਦਾ ਕੈਰੀਅਰ ਸੀ ਉਹਨਾਂ ਦਾ, ਦੋਨੇ ਆਈ ਪੀ ਐਸ ਅਫਸਰ ਸੀ, ਇੱਕ ਡੀ ਜੀ ਪੀ ਪਹਿਲਾਂ ਵੀ ਅੰਦਰ ਰਿਹਾ, ਇੱਕ ਮਰਡਰ ਦੇ ਵਿੱਚ ਇੱਕ ਹੋਲੋਗ੍ਰਾਮ ਦੇ ਇਨਵੈਂਟਰ ਦਾ ਮਰਡਰ ਹੋਇਆ ਸੀ, ਤੁਹਾਨੂੰ ਯਾਦ ਹੋਣਾ ਹੈਗਾ, ਮੈਂ ਨਾਂ ਉਹਦਾ ਭੁੱਲ ਗਿਆ, ਉਹ ਵੀ ਅੰਦਰ ਰਿਹਾ ਹੈਗਾ ਡੀ ਜੀ ਪੀ। ਇਸ ਤਰ੍ਹਾਂ ਦੇ ਕਲੰਕਿਤ ਜਿਹੜੇ ਪੁਲਿਸ ਅਫਸਰ ਹੈ, ਪੰਜਾਬ ਪੁਲਿਸ ਜਿਹੜੀ ਹੈ ਇੱਕ ਖਾਸ ਸਮੇਂ ਦੇ ਵਿੱਚ ਉਹਨਾਂ ਨੂੰ ਪ੍ਰੋਟੈਕਸ਼ਨ ਮਿਲਦੀ ਸੀ, ਰਵੇਰੋ ਅੱਜ ਜਿਉਂਦੇ ਨੇ, ਰਵੇਰੋ ਕਹਿੰਦੇ ਸੀ ਆਈ ਫਾਰ ਆਈ ਐਂਡ ਬੁਲਟ ਫਾਰ ਬੁਲਟ, ਅੱਜ ਰਵੇਰੋ ਨੂੰ ਕਹੋ ਡੰਡਾ ਫਾਰ ਡੰਡਾ ਕਿਉਂ ਨਹੀਂ, ਸੈਣੀ ਵਾਸਤੇ ਡੰਡਾ ਫਾਰ ਡੰਡਾ ਕਰੋ, ਫਿਰ ਰਵੇਰੋ ਨੂੰ ਪੁੱਛੋ ਕਿ ਅੱਜ ਆਈ ਫਾਰ ਆਈ ਜਾਂ ਬੁਲਟ ਫਾਰ ਬੁਲਟ ਹੈ। ਇਟ ਇਜ਼ ਦਾ ਮੋਸਟ ਹੀਨੀਅਸ ਕ੍ਰਾਈਮ, ਆਈ ਗਾਟ ਇਮੋਸ਼ਨਲ ਔਨ ਦਿਸ, ਦਾ ਰੀਜ਼ਨ ਬੀਇੰਗ ਕਿ ਜੇ ਵਾਰ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਕਿਸੇ ਬੰਦੇ ਨੂੰ ਮਾਰਿਆ ਜਾਵੇ ਤਾਂ ਉਹ ਵੀ ਪਾਪ ਗਿਣਿਆ ਜਾਂਦਾ ਹੈ, ਹਿਊਮਨ ਰਾਈਟਸ ਦਾ ਵਾਇਓਲੇਸ਼ਨ ਗਿਣਿਆ ਜਾਂਦਾ ਹੈ ਵਾਰ ਟਾਈਮ ਦੇ ਵਿੱਚ ਵੀ। ਔਰ ਇਹ ਆਮ ਲੋਕ, ਕਿੰਗਰਾ ਸਾਹਿਬ ਜਿਹੜੀ ਗੱਲ ਤੁਸੀਂ ਹੁਣ ਕੀਤੀ ਆਮ ਲੋਕਾਂ ਦੀ ਆਵਾਜ਼ ਹੈ ਸਰ, ਇਹੀ ਲੋਕ ਕਹਿ ਰਹੇ ਆ। ਬਰਸਰ ਸਾਹਿਬ ਬਿਲਕੁਲ, ਮੈਂ ਆਮ ਆਦਮੀ ਆ, ਮੈਂ ਕਿੰਗਰਾ ਸਾਹਿਬ ਨੂੰ ਬੇਨਤੀ ਕਰਦਾ, ਬਹੁਤ ਸੂਝਵਾਨ ਸਾਥੀ ਨੇ, ਬੜੇ ਇਮੋਸ਼ਨਲ ਹੋ ਕੇ ਗੱਲ ਕਰ ਰਹੇ ਨੇ, ਇਹ ਗੱਲ ਜਾ ਕੇ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਵੀ ਬੇਨਤੀ ਕਰੋ ਕਿ ਜੇ ਜਿਸ ਜਿਹੜਾ ਬੰਦਾ ਇਸ ਤਰ੍ਹਾਂ ਦਾ ਰਿਹਾ ਹੁਣ ਤੱਕ ਗ੍ਰਿਫਤਾਰ ਕਿਉਂ ਨਹੀਂ ਹੋਇਆ, ਜਿਹੜੇ ਬੰਦੇ ਨੂੰ ਹਾਈ ਕੋਰਟ ਤੋਂ ਵੀ ਰਿਜੈਕਟ ਹੋ ਗਈ ਉਹਦੀ ਬੇਲ ਐਪਲੀਕੇਸ਼ਨ, ਤੁਸੀਂ ਬੜਾ ਵਾਜਬ ਸਵਾਲ ਚੁੱਕਿਆ ਸਰ, ਮੈਂ ਇਹ ਸਵਾਲ ਸਰ ਅਕਾਲੀ ਦਲ ਨੂੰ ਵੀ ਕਰਦਾ ਤੇ ਤੁਹਾਨੂੰ ਵੀ ਕਰ ਰਿਹਾ ਸਰ। ਬਰਸਰ ਸਾਹਿਬ ਅਕਾਲੀ ਦਲ ਜੇ ਇੱਥੇ ਹੁੰਦਾ ਅੱਜ ਦੀ ਡਿਬੇਟ 'ਚ, ਮੈਂ ਉਹਨਾਂ ਨੂੰ ਇਹੀ ਸਵਾਲ ਕਰਦਾ ਸਰ, ਤੁਹਾਡੀ ਕੋਈ ਸਟੇਟਮੈਂਟ ਕਿਸੇ ਦੀ ਨਹੀਂ ਆ ਰਹੀਗੀ ਸਰ, ਉਹਦੀ ਵਜ੍ਹਾ ਤਾਂ ਦੱਸ ਦਿਓ ਮੈਨੂੰ। ਬਰਸਰ ਸਾਰੇ ਚੁੱਪ ਕਿਉਂ ਹੈ? ਇੱਕ ਮਿੰਟ ਪਲੀਜ਼, ਮੈਂ ਕਿੰਗਰਾ ਸਾਹਿਬ ਉਹੀ ਸਵਾਲ ਲੈ ਰਿਹਾ ਸਰ,
ਉਹੀ ਸਵਾਲ ਲੈ ਰਿਹਾ ਬਰਸਰ ਸਾਹਿਬ ਤੁਹਾਡੇ ਲੀਡਰਾਂ ਦੀ ਕੋਈ ਸਟੇਟਮੈਂਟ ਕਿਉਂ ਨਹੀਂ ਆ ਰਹੀ ਸਰ ਵਜ੍ਹਾ ਕੀ ਹੈ ਮੈਨੂੰ ਇਹ ਦੱਸ ਦਿਓ ਪਲੀਜ਼ ਮੈਂ ਤੁਹਾਡਾ ਵੈਲਕਮ ਕਰਦਾ ਫਿਰ ਤੁਸੀਂ ਡਿਬੇਟ ਵਿੱਚ ਆਇਓ ਮੈਂ ਤੁਹਾਡਾ ਧੰਨਵਾਦੀ ਹਾਂ ਤੁਸੀਂ ਡਿਬੇਟ ਵਿੱਚ ਆਇਓ ਪਰ ਤੁਹਾਡੇ ਲੀਡਰਾਂ ਦੀ ਸਟੇਟਮੈਂਟ ਨਹੀਂ ਆ ਰਹੀ ਸਰ ਏਪੀ ਜੀ ਮੈਂ ਪਾਰਟੀ ਦੀ ਤਰਫੋਂ ਹੀ ਬੋਲ ਰਿਹਾ ਇੱਥੇ ਕੋਈ ਅਰਥ ਸਰ ਇਹ ਕਹਿਣਾ ਬੜਾ ਸੌਖਾ ਹੈ ਸਰ ਇਹ ਕਹਿਣਾ ਬੜਾ ਸੌਖਾ ਹੈ ਤੁਸੀਂ ਜਦੋਂ ਸਵਾਲ ਕਰਦੇ ਹੋ ਬਾਦਲ ਅਤੇ ਉਹਦਾ ਕਹਿੰਦੇ ਬਾਦਲ ਪਰਿਵਾਰ ਕਿਉਂ ਨਹੀਂ ਬੋਲਦਾ ਕੱਲੇ ਲੌਂਗੋਵਾਲ ਕਿਉਂ ਬੋਲੇ ਹੋ ਫਿਰ ਮੈਂ ਇਹ ਸਵਾਲ ਕਰੂੰਗਾ ਕੱਲੇ ਬਰਸਰ ਸਾਹਿਬ ਕਿਉਂ ਬੋਲਦੇ ਆ ਭਗਵੰਤ ਮਾਨ ਕਿਉਂ ਨਹੀਂ ਬੋਲਦੇ ਹਰਪਾਲ ਚੀਮਾ ਕਿਉਂ ਨਹੀਂ ਬੋਲਦੇ ਮੋਹਾਲੀ ਅਦਾਲਤ ਵਿੱਚ ਮੁਲਤਾਨੀ ਪਰਿਵਾਰ ਦੇ ਨਾਲ ਸਰ ਖੜੇ ਹੁੰਦੇ ਦਿਖਾਈ ਦਿੰਦੇ ਤੁਸੀਂ ਅਸੀਂ ਪੂਰੀ ਤਰ੍ਹਾਂ ਇਨਸਾਫ ਦੇ ਨਾਲ ਖੜੇ ਆ ਮੁਲਤਾਨੀ ਪਰਿਵਾਰ ਦੇ ਨਾਲ ਖੜੇ ਆ ਠੀਕ ਹੈ ਬਿਲਕੁਲ ਖੜੇ ਆ ਬਾਠ ਸਾਹਿਬ ਜਿੰਨਾ ਕਾ ਕਾਨੂੰਨੀ ਸਾਨੂੰ ਸਮਝ ਹੈਗੀ ਆ ਬਾਕੀ ਤੁਸੀਂ ਸਾਨੂੰ ਦਰੁਸਤ ਕਰ ਦਿਓ ਉਸ ਸਮੇਂ ਸਾਨੂੰ ਇਹ ਕਹਿੰਦੀ ਹੈ ਕਿ ਇਸ ਸੁਮੇਤ ਸੈਣੀ ਦਾ ਕੇਸ ਇਸ ਹਾਲਾਤ ਵਿੱਚ ਪਹੁੰਚ ਚੁੱਕਿਆ ਜੋ ਕਸਟੋਡੀਅਲ ਇੰਟੈਰੋਗੇਸ਼ਨ ਹੋਊਗੀ ਤਾਂ ਸੁਮੇਤ ਸਿੰਘ ਸੈਣੀ ਦਾ ਬਚਣਾ ਨਾਮੁਮਕਿਨ ਜਾਪਦਾ ਪਿਆ ਹਾਲਾਂਕਿ ਸੁਪਰੀਮ ਕੋਰਟ ਵਿੱਚ ਕੇਸ ਜਾਊਗਾ ਬੜੀਆਂ ਕਾਨੂੰਨੀ ਧਾਰਾਵਾਂ ਹੈਗੀਆਂ ਜਿਹੜੀਆਂ ਕਿ ਸੁਮੇਤ ਸਿੰਘ ਸੈਣੀ ਉਹਨਾਂ ਦੀ ਵਰਤੋਂ ਵੀ ਕਰ ਸਕਦਾ ਪੁਰਾਣਾ ਪੁਲਿਸ ਵਾਲਾ ਰਿਹਾ ਉਹ ਤੁਹਾਨੂੰ ਵੀ ਇਸ ਗੱਲ ਦਾ ਪਤਾ ਬਾਠ ਸਾਹਿਬ ਇਹ ਸਿਆਸਤ ਉਹ ਠੀਕ ਕਹਿ ਰਹੇ ਹੋ ਕੇਂਦਰ ਸਾਹਿਬ ਤੁਸੀਂ ਬਾਠ ਸਾਹਿਬ ਇਹ ਸਿਆਸਤ ਬਚਦੀ ਕਿਉਂ ਪਈ ਹੈ ਸੁਮੇਤ ਸੈਣੀ ਤੇ ਬੋਲਣ ਦੇ ਲਈ ਕੇਪੀ ਸਿੰਘ ਜੀ ਮੈਂ ਤੁਹਾਨੂੰ ਸ਼ੁਰੂ ਚ ਕਿਹਾ ਇਹ ਗੱਲ ਕਿ ਸਾਡੇ ਜਿਹੜੇ ਆ ਦੋ ਤਰ੍ਹਾਂ ਦੇ ਕਾਨੂੰਨ ਬਣਦੇ ਨੇ ਐਕਚੁਅਲੀ ਇੱਕ ਤੇ ਕੋਈ ਹੈ ਕਾਨੂੰਨ ਜਿਵੇਂ ਮੇਰੇ ਦੋਸਤਾਂ ਨੇ ਪਹਿਲਾਂ ਕਿਹਾ ਪਰ ਉਹਦੀ ਇੰਪਲੀਮੈਂਟੇਸ਼ਨ ਜਿਹੜੀ ਹੈ ਉਹ ਅਲੱਗ ਅਲੱਗ ਹੈ ਆਮ ਲੋਕ ਦੇ ਅਲੱਗ ਹੈ ਇੱਕ ਜਿਹੜੇ ਇਸ ਤਰ੍ਹਾਂ ਦੇ ਪ੍ਰਭਾਵਸ਼ਾਲੀ ਆ ਜਿਹੜੇ ਉੱਚੀਆਂ ਪੋਜੀਸ਼ਨਾਂ ਤੇ ਬੈਠੇ ਨੇ ਉਹਨਾਂ ਲਈ ਅਲੱਗ ਹੈ ਔਰ ਜੇ ਇਹੀ ਮੈਂ ਤੁਹਾਨੂੰ ਕਹਿਣਾ ਜੇ ਕਿਤੇ ਇੱਕ ਛੋਟੀ ਜੀ ਗੱਲ ਹੋਈ ਹੁੰਦੀ ਕਿਸੇ ਪੁਲਿਸ ਵਾਲੇ ਨੇ ਜਿਹੜਾ ਇੱਕ ਆਮ ਆਦਮੀ ਨੂੰ ਕਿਸੇ ਨੂੰ ਪਿੰਡ ਦੇ ਸਰਪੰਚ ਨੂੰ ਕੁੱਟਿਆ ਹੁੰਦਾ ਤਾਂ ਉਹਦੇ ਵਿੱਚ ਜਿਹੜੇ ਵੱਡੇ ਵੱਡੇ ਲੀਡਰ ਸਾਰੀਆਂ ਪਾਰਟੀਆਂ ਦੇ ਉਹ ਬੋਲਦੇ ਵੀ ਹੁੰਦੇ ਤੇ ਉੱਥੇ ਆ ਕੇ ਬੈਠੇ ਵੀ ਹੁੰਦੇ ਧਰਨੇ ਵੀ ਲਾਏ ਹੋਣਾ ਉਹਨਾਂ ਧਰਨੇ ਵੀ ਲਾਏ ਹੁੰਦੇ ਕਿ ਕਿਉਂ ਨਹੀਂ ਤੁਸੀਂ ਇਹਨਾਂ ਨੂੰ ਜਿਹੜਾ ਅਰੈਸਟ ਕਰ ਰਹੇ ਹੁਣ ਇਸੇ ਇਸ਼ੂ ਦੇ ਉੱਤੇ ਇੱਕ ਜਿਹੜੀ ਹੈਜੀਟੇਸ਼ਨ ਆ ਇੱਕ ਜਿਹੜੀ ਝਿਜਕ ਉਹਨਾਂ ਦੇ ਪਾਰਟ ਦੇ ਉੱਤੇ ਆ ਕਿ ਕਿਤੇ ਨਾ ਕਿਤੇ ਸ਼ਾਇਦ ਉਹਨਾਂ ਦੇ ਜਿਹੜੇ ਆ ਉਹ ਸੰਬੰਧ ਰਹੇ ਕਿਉਂਕਿ ਬੰਦਾ ਏਡੀ ਵੱਡੀ ਪੋਜੀਸ਼ਨ ਤੇ ਰਿਹਾ ਲੰਮਾ ਸਮਾਂ ਜਿਹੜਾ ਪੋਜੀਸ਼ਨ ਤੇ ਰਿਹਾ ਵੱਖ ਵੱਖ ਅਹੁਦਿਆਂ ਦੇ ਉੱਤੇ ਟੌਪ ਦੇ ਜਿਹੜੇ ਅਹੁਦੇ ਨੇ ਉਹਨਾਂ ਦੇ ਉੱਤੇ ਰਿਹਾ ਪੰਜਾਬ ਪੁਲਿਸ ਦੇ ਵਿੱਚ ਤੇ ਉਹਦੇ ਨਾਲ ਕਿਤੇ ਨਾ ਕਿਤੇ ਕੋਈ ਸਾਂਝ ਕੋਈ ਉਹਨਾਂ ਨਾਲ ਡੀਲ ਕਰਦੇ ਰਹੇ ਨੇ ਕਿਤੇ ਨਾ ਕਿਤੇ ਸੌਫਟ ਕਾਰਨਰ ਜ਼ਰੂਰ ਇਸ ਗੱਲ ਦਾ ਬਾਠ ਸਾਹਿਬ ਸੌਫਟ ਕਾਰਨਰ ਤੁਸੀਂ ਕਹਿ ਰਹੇ ਹੋ ਬਾਠ ਸਾਹਿਬ ਜੇ ਸਰਕਾਰ ਸਰ ਬਾਠ ਸਾਹਿਬ ਮੈਂ ਸਵਾਲ ਲੈ ਰਿਹਾ ਤੁਹਾਡੇ ਤੋਂ ਇੱਕ ਜੇ ਸਰਕਾਰ ਵੀ ਬਿਆਨ ਦਿੰਦੀ ਹੈ ਸਰ ਸਾਬਕਾ ਡੀਜੀਪੀ ਸੁਮੇਤ ਸੈਣੀ ਦੀ ਪਤਨੀ ਜਦੋਂ ਕਹਿੰਦੀ ਹੈ ਸਾਡੀ ਸੁਰੱਖਿਆ ਛਤਰੀ ਇਹਨਾਂ ਨੇ ਹਟਾ ਲਈ ਹੈ ਉਦੋਂ ਸਰਕਾਰ ਜਵਾਬ ਦਿੰਦੀ ਹੈ ਪੰਜਾਬ ਪੁਲਿਸ ਜਵਾਬ ਦਿੰਦੀ ਹੈ ਕਿ ਸੁਰੱਖਿਆ ਛਤਰੀ ਨਹੀਂ ਹਟਾਈ ਇਸ ਤੋਂ ਇਲਾਵਾ ਸਰ ਕੋਈ ਬਿਆਨ ਨਹੀਂ ਆ ਰਿਹਾ ਬਿਲਕੁਲ ਨਾ ਹੀ ਨਾ ਮੇਰੇ ਮੁਤਾਬਕ ਤਾਂ ਨਾ ਹੀ ਇਹਨਾਂ ਨੇ ਕੋਈ ਸੁਰੱਖਿਆ ਛਤਰੀ ਜਿਹੜੀ ਆ ਉਹ ਹਟਾਈ ਹੈ ਬਲਕਿ ਇਸ ਤੇ ਉਲਟ ਜਿਹੜੀ ਉਹਦੇ ਤੇ ਜਿਹੜੀ ਸਰਵੇਲੈਂਸ ਕਰਨੀ ਸੀ ਜਿਹੜੇ ਉੱਤੇ ਸ਼ਿਕੰਜਾ ਕੱਸਣਾ ਸੀ ਕਿ ਇਹ ਬਾਹਰ ਨਾ ਭੱਜ ਜਾਵੇ ਕਿਤੇ ਜਾ ਨਾ ਸਕੇ ਉਹ ਜਿਹੜਾ ਵਾ ਉਹਦੇ ਉੱਤੇ ਜ਼ਰੂਰ ਕਿਤੇ ਨਾ ਕਿਤੇ ਇਹਨਾਂ ਨੇ ਜਿਹੜੀ ਕੁਤਾਈ ਕੀਤੀ ਆ ਜਾਣਦਿਆਂ ਹੋਇਆ ਜਾਂ ਅਣਜਾਣਦਿਆਂ ਹੋਇਆ ਚਲੋ ਕੇਪੀ ਸਿੰਘ ਜੀ ਇੱਕ ਮੇਰੇ ਵਰਗਾ ਬੰਦਾ ਜਿਹੜਾ ਆਮ ਜਿਹਨੂੰ ਕੋਈ ਜਾਣਦਾ ਨੀਗਾ ਉਹ ਤਾਂ ਭੱਜ ਕੇ ਕਿਤੇ ਚੱਲ ਜੂਗਾ ਦਿੱਲੀ ਦੇ ਕਿਸੇ ਹੋਟਲ 'ਚ ਲੁਕ ਜੂਗਾ ਕਿਤੇ ਹੋਰ ਜਗ੍ਹਾ ਤੇ ਸ਼ਿਮਲੇ ਚੱਲ ਜਾਏਗਾ ਕਿਤੇ ਹੋਰ ਜਗ੍ਹਾ ਤੇ ਬੈਠ ਜਾਏਗਾ ਮੈਂ ਤੁਹਾਨੂੰ ਯਾਦ ਕਰਾਵਾਂਗੇ ਪਹਿਲੀ ਘਟਨਾ ਨਹੀਂ ਹੈ ਜਦੋਂ ਅਜੇ FIR ਹੋਈ ਸੀ ਕੇਪੀ ਸਿੰਘ ਜੀ ਮੇਰੇ ਦੋਸਤ ਇੱਥੋਂ ਹਿਮਾਚਲ ਚਲੇ ਗਏ ਸੀ ਹਿਮਾਚਲ ਚਲੇ ਗਏ ਉਸ ਵੇਲੇ ਹਿਮਾਚਲ ਦੇ ਕੰਢੇ ਤੇ ਜਾ ਕੇ ਮੁੜਿਆ ਔਰ ਪੁਲਿਸ ਨੂੰ ਉਹਨਾਂ ਨੇ ਹਿਮਾਚਲ ਪੁਲਿਸ ਜਿਹੜੀ ਸੀ ਉਹਨਾਂ ਨੇ ਇਨਫੋਰਮ ਕੀਤਾ ਪੰਜਾਬ ਦੇ ਕਾਊਂਟਰ ਪਾਰਟ ਨੂੰ ਕਿ ਤੁਹਾਡਾ ਜਿਹੜਾ ਸਾਬਕਾ DGP ਆ ਉਹ ਇੱਥੇ ਕ੍ਰਾਸ ਕਰ ਰਿਹਾ ਸਾਡਾ ਤੇ ਅਸੀਂ ਉਹਨੂੰ ਵਾਪਸ ਕਰ ਦਿੱਤਾ ਉਹਦਾ ਦੱਸਣ ਕਿਉਂ ਨਹੀਂ ਫੜਿਆ ਉਸ ਵੇਲੇ ਕੀ ਗੱਲ ਸੀ ਉਦੋਂ ਤਾਂ ਸਭ ਨੂੰ ਪਤਾ ਸੀ ਕਿ ਇਹ ਜਾ ਰਿਹਾ ਹੁਣ ਵੀ ਇਸ ਪਹੁੰਚ ਵਾਲਾ ਬੰਦਾ ਇਸ ਸਟੇਚਰ ਵਾਲਾ ਬੰਦਾ ਉਹਦੇ ਲਈ ਸੌਖਾ ਨਹੀਂ ਹੈ ਕਿ ਕਿਤੇ ਢਾਬੇ ਤੇ ਬੈਠਾ ਹੋਵੇਗਾ ਜਾਂ ਕਿਸੇ ਜਗ੍ਹਾ ਤੇ ਜ਼ਰੂਰ ਕਿਤੇ ਨਾ ਕਿਤੇ ਜਿਹੜੇ ਪ੍ਰਭਾਵਸ਼ਾਲੀ ਵਿਅਕਤੀ ਆ ਉਹ ਛਤਰ ਜਿਹੜੀ ਹੈ ਇੱਕ ਛਾਇਆ ਜਿਹੜੀ ਆ ਸਾਰੇ ਦੇ ਰਾਹ ਦੇਖਣੇ ਪੈਣਗੇ ਪਰ ਸਵਾਲ ਇਹ ਹੈ ਕਿ ਜਿਹੜਾ ਇਸ ਕੇਸ ਦੇ ਨਾਲ ਬਾਕੀ ਸਿਆਸਤ ਦੇ ਲਈ ਰਾਹ ਕਿਹੜਾ ਤਿਆਰ ਹੋ ਰਿਹਾ ਉਸ ਸਿਆਸਤ ਦਾ ਵੀ ਜ਼ਿਕਰ ਹੋਵੇਗਾ ਥੋੜ੍ਹਾ ਜ਼ਿਕਰ ਕਰੂੰਗਾ ਪੂਰਾ ਜ਼ਿਕਰ ਹੈ ਇਸ ਨਾਲ ਸਿਆਸੀ ਏਜੰਡਾ ਕੀ ਹੈਗਾ ਉਹ ਪੂਰਾ ਜ਼ਿਕਰ ਫਿਰ ਅਗਲੀ ਡਿਬੇਟ 'ਚ ਕਿਤੇ ਕਰੂੰਗਾ ਅੱਜ ਸਿਰਫ ਅਸੀਂ ਤਕਨੀਕੀ ਤੌਰ 'ਤੇ ਅਤੇ ਸਿਆਸੀ ਤੌਰ 'ਤੇ ਕੀ ਕੁਛ ਹੋ ਰਿਹਾ ਉਹਦਾ ਜ਼ਿਕਰ ਕਰ ਰਹੇ ਹਾਂ ਵਾਪਸ ਆ ਰਹੇ ਹਾਂ ਭਗੌੜੇ ਸੁਮੇਤ ਸੈਣੀ ਨੂੰ ਕਿਹੜੀ ਸ਼ੈ ਬਚਾਉਣ 'ਚ ਲੱਗੀ ਬਾਠ ਸਾਹਿਬ ਇੱਕ ਤੁਸੀਂ ਜਿਹੜੀ ਗੱਲ ਕਰ ਰਹੇ ਸੀ ਸੁਪਰੀਮ ਕੋਰਟ ਵਾਲੀ ਇੱਕ ਤੁਸੀਂ ਕਹਿ ਰਹੇ ਸੀ ਭਗੌੜਾ ਮੈਂ ਨਹੀਂ ਕਹੂੰਗਾ ਬਾਠ ਸਾਹਿਬ ਤਕਨੀਕੀ ਤੌਰ 'ਤੇ ਤੁਸੀਂ ਭਗੌੜਾ ਨਾ ਕਹੋ ਪਰ ਸਾਰੇ
हाँ सारे गल कह रहे हैं कि भगौड़ा हो चुकया हो। मेरा सवाल यह है सुप्रीम कोर्ट वाला केड़ा राह बाकी है गया? सुप्रीम कोर्ट इस पूरे मामले ते की कह सकती है? ਸਰ ਉਹਦੇ ਦੋ ਦੋ ਨੇ ਕੇ ਪੀ ਸਿੰਘ ਜੀ ਦੋ ਇਸ਼ੂ ਨੇ। ਇੱਕ ਤਾਂ ਹੈ ਕਿ ਠੀਕ ਹੈ ਉਹ ਹੀ ਇਜ਼ ਅਵੋਇਡਿੰਗ ਦੀ ਲਾ, ਹੀ ਇਜ਼ ਅਵੋਇਡਿੰਗ ਦੀ ਲਾ ਫੋਰਸਿੰਗ ਏਜੰਸੀਜ਼, ਉਹਨਾਂ ਦੇ ਸਾਹਮਣੇ ਪੇਸ਼ ਨਹੀਂ ਹੋ ਰਿਹਾ, ਦਿਸ ਇਜ਼ ਅ ਫੈਕਟ। ਪਰ ਉਹਦੇ ਤੋਂ ਇਲਾਵਾ ਜਿਹੜਾ ਤੁਸੀਂ ਭਗੌੜਾ ਉਹਨੂੰ ਲੀਗਲ ਟਰਮ ਦੇ ਵਿੱਚ ਕਹਿਣਾ ਹੈ ਤੇ ਉਹ ਹੁੰਦਾ ਕਿ ਜਿਹੜੀ ਇਨਵੈਸਟੀਗੇਸ਼ਨ ਏਜੰਸੀ ਹੈ ਉਹ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਹੈ ਕਿ ਇਹ ਬੰਦਾ ਜਿਹੜਾ ਅਬਸਕੌਂਡ ਕਰ ਰਿਹਾ ਇਹ ਭਗੌੜਾ ਦੇ ਹੱਥ ਨਹੀਂ ਆ ਰਿਹਾ, ਇਸ ਕਰਕੇ ਇਹਨੂੰ ਜਿਹੜਾ ਪੀਓ ਡਿਕਲੇਅਰ ਕਰ ਦਿਓ ਤੇ ਇਸ ਕਰਕੇ ਜਿਹੜਾ ਸਾਨੂੰ ਜਿਹੜਾ ਥੋੜਾ ਸੌਖਾ ਹੋ ਜਾਏਗਾ ਅਸੀਂ ਬਾਕੀ ਜਿਹੜੇ ਆਪਸ਼ਨ ਆ ਉਹ ਵੀ ਕਰ ਸਕਦੇ। ਜੇ ਪੀਓ ਡਿਕਲੇਅਰ ਕਰਦੇ ਆ ਬਾਟ ਸਾਹਿਬ ਥੋੜਾ ਇਹ ਵੀ ਸਮਝਾ ਦਿਓ, ਪਾਸਪੋਰਟ ਵੀ ਸਰ ਕਹਿੰਦੇ ਆ ਵੀ ਜ਼ਬਤ ਕਰਨਾ ਚਾਹੀਦਾ, ਕੀ ਕੁਝ ਹੁੰਦਾ ਉਹਦੇ ਵਿੱਚ? ਉਹ ਤਾਂ ਸਰ ਉਸ ਤੋਂ ਪਹਿਲਾਂ ਕਰ ਸਕਦੇ ਆ, ਉਹ ਤਾਂ ਇਨਵੈਸਟੀਗੇਸ਼ਨ ਸਟੇਜ ਦੇ ਉੱਤੇ ਹੀ। ਪਾਸਪੋਰਟ ਜ਼ਬਤ ਕਰ ਚੁੱਕੇ ਆ ਬਾਟ ਸਾਹਿਬ? ਇਨਵੈਸਟੀਗੇਸ਼ਨ ਸਟੇਜ ਦੇ ਉੱਤੇ ਕਰ ਸਕਦੇ ਆ ਜੀ। ਪਾਸਪੋਰਟ ਜ਼ਬਤ ਕਰ ਚੁੱਕੇ ਆ ਮੇਰੇ ਮੁਤਾਬਕ? ਨਹੀਂ ਜੀ, ਕਿਤੇ ਆਇਆ ਨਹੀਂ ਹੈ, ਆਈ ਡੋਨਟ ਨੋ ਇਟ, ਬਟ ਦੇ ਹੈਵ ਦੀ ਪਾਵਰ। ਉਹ ਇਮੀਡੀਏਟਲੀ ਜਦੋਂ ਇਹਨੂੰ ਬੁਲਾਉਂਦੇ ਨੇ, ਪਹਿਲਾਂ ਸ਼ੁਰੂ ਦੇ ਵਿੱਚ ਹੀ ਜਦੋਂ ਉਹਨੇ ਇਨਵੈਸਟੀਗੇਸ਼ਨ ਜੁਆਇਨ ਕੀਤੀ ਆ ਉਹਨੂੰ ਸਟੇ ਹੋਇਆ ਤਾਂ ਉਸ ਵੇਲੇ ਹੀ ਜਿਹੜੇ ਆ ਉਹ ਕਰ ਸਕਦੇ ਆ ਕਿ ਯੂ ਡਿਪੋਜ਼ਿਟ ਯੂਅਰ ਪਾਸਪੋਰਟ, ਤੇ ਉਹ ਪਾਸਪੋਰਟ ਉਹਦਾ ਰੱਖ ਲੈਂਦੇ। ਜਿਹੜਾ ਮੈਨੂੰ ਲੱਗਦਾ ਕਿ ਸ਼ਾਇਦ ਪੁਲਿਸ ਨੇ ਉਸੇ ਜਿਹੜੀ ਸੰਦਰਭ ਦੇ ਵਿੱਚ ਕਿ ਇੱਕ ਸੌਫਟ ਕਾਰਨਰ ਹੈ ਉਹ ਨਹੀਂ ਕੀਤਾ, ਜਿਹੜੀ ਐਂਟੀਸਪੇਟਰੀ ਬੇਲ ਦੀਆਂ ਸਰ ਕੰਡੀਸ਼ਨਸ ਹੈ ਉਹਦੇ ਵਿੱਚ ਇੱਕ ਇਹ ਹੁੰਦਾ ਕਿ ਇਹ ਬੰਦਾ ਜਿਹੜਾ ਵਾ ਬਿਨਾਂ ਕੋਰਟ ਦੀ ਪਰਮਿਸ਼ਨ ਤੋਂ ਕਿਤੇ ਬਾਹਰ ਨਹੀਂ ਜਾ ਸਕਦਾ ਹੈ, ਤੇ ਉਹਦੇ ਵਿੱਚ ਇਹ ਵੀ ਹੁੰਦਾ ਕਿ ਪਾਸਪੋਰਟ ਜਿਹੜਾ ਵਾ ਉਹਨੂੰ ਡਿਪੋਜ਼ਿਟ ਕਰਨਾ ਇਹ ਇਨਵੈਸਟੀਗੇਸ਼ਨ ਏਜੰਸੀ ਇਨ ਦਿਸ ਕੇਸ ਇਟ ਇਜ਼ ਐਸਆਈਟੀ ਉਹਦੇ ਕੋਲ ਪਾਵਰ ਹੈ ਕਿ ਦੇ ਕੈਨ ਡੂ ਇਟ। ਜਿਹੜੀ ਦੂਸਰੀ ਮੈਂ ਗੱਲ ਕਹਿਣੀ ਤਾਂ ਕਿ ਟੈਕਨੀਕਲੀ ਹੀ ਇਜ਼ ਨਾਟ ਐਬਸਕੌਂਡਰ ਐਜ਼ ਆਫ ਨਾਓ, ਪਰ ਜਿਹੜਾ ਦੂਸਰਾ ਪੱਖ ਹੈ ਕਿ ਉਹਦੇ ਕੋਲ ਇੱਕ ਲਾਸਟ ਆਪਸ਼ਨ ਜਿਹੜਾ ਹੈ ਉਹ ਉਹਦੇ ਕੇ ਹੈ ਕਿ ਸੰਵਿਧਾਨ ਦੀ ਜਿਹੜੀ ਧਾਰਾ 136 ਹੈ ਉਹਦੇ ਅੰਦਰ ਜੀਆਰਪੀਸੀ ਦੇ ਕ੍ਰਿਮੀਨਲ ਪ੍ਰੋਸੀਜਰ ਕੋਡ ਦੇ ਮੁਤਾਬਕ ਉਹਦਾ ਜਿਹੜੇ ਆਪਸ਼ਨ ਹੈ ਰੈਮਡੀਜ਼ ਹੈ ਉਹ ਐਗਜ਼ਾਸਟ ਹੋ ਚੁੱਕੇ ਆ, ਪਰ ਇੱਕ ਸੁਪਰੀਮ ਕੋਰਟ ਕੋਲੇ ਉਹਦੇ ਕੋਲ ਸੁਪਰੀਮ ਕੋਰਟ ਕੋਲੇ ਅੰਦਰ ਸੁਪਰੀਮ ਕੋਰਟ ਸਪੈਸ਼ਲ ਪਾਵਰਸ ਨੇ ਅੰਡਰ ਆਰਟੀਕਲ 136 ਜਿਹਦੇ ਵਿੱਚ ਸਪੈਸ਼ਲ ਲੀਵ ਪਟੀਸ਼ਨ ਲੈ ਕੇ ਉਹ ਇਸ ਆਰਡਰ ਨੂੰ ਚੈਲੰਜ ਕਰ ਸਕਦੇ ਆ, ਤੇ ਇਟ ਇਜ਼ ਅਪ ਟੂ ਸੁਪਰੀਮ ਕੋਰਟ ਕਿ ਜੇ ਉਹ ਸਮਝਣ ਕਿ ਠੀਕ ਠੀਕ ਹੈ। ਤੁਸੀਂ ਇਹ ਗੱਲ ਪਹਿਲਾਂ ਵੀ ਦੱਸੀ ਸੀ ਬਾਟ ਸਾਹਿਬ, ਮੈਂ ਸਵਾਲ ਇਸ ਕਰਕੇ ਦੁਬਾਰਾ ਲੈ ਰਿਹਾ ਬਾਟ ਸਾਹਿਬ ਕਿਉਂਕਿ ਲੋਕ ਇਹ ਜਾਣਨਾ ਚਾਹੁੰਦੇ ਆ ਕਿ ਇੱਕ ਤਾਂ CBI ਜਾਂਚ ਦੀ ਮੰਗ ਕੀਤੀ ਗਈ ਹੈ ਸੁਮੇਧ ਸਿੰਘ ਸੈਣੀ ਦੇ ਵਕੀਲ ਵੱਲੋਂ, ਇੱਕ ਕੇਸ ਤਬਦੀਲ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਸਰ, ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਦੇ ਕੋਲ ਹਾਈ ਕੋਰਟ ਦਾ ਅਤੇ ਇਸ ਮੋਹਾਲੀ ਕੋਰਟ ਦਾ ਫੈਸਲਾ ਪਲਟਣ ਦੇ ਉਸ ਤਰੀਕੇ ਨਾਲ ਸਰ ਚਾਂਸਸ ਹੈ? ਲੋਕ ਇਹ ਜਾਣਨਾ ਚਾਹੁੰਦੇ ਸੁਪਰੀਮ ਕੋਰਟ ਕੋਲੇ ਜੀ ਜਿਹੜਾ ਧਾਰਾ ਸਾਡੀ 136 ਆ ਕੰਸਟੀਟਿਊਸ਼ਨ ਦੀ ਸਾਡੇ ਸੰਵਿਧਾਨ ਦੀ ਉਹਦੇ ਕੋਲ ਇਨਹੈਰੈਂਟ ਪਾਵਰਸ ਨੇ, ਸਪੈਸ਼ਲ ਪਾਵਰਸ ਨੇ, ਦੇ ਕੈਨ ਡੂ ਐਨੀਥਿੰਗ। ਤੁਹਾਨੂੰ ਯਾਦ ਹੋਏਗਾ ਕਿ ਪਿਛਲੀ ਵਾਰ ਵੀ ਜਦੋਂ ਸੁਮੇਧ ਸਿੰਘ ਸੈਣੀ ਨੇ ਸੁਪਰੀਮ ਕੋਰਟ ਅਪਰੋਚ ਕੀਤਾ ਸੀ ਜਿਹਦਾ ਡਿਸੀਜਨ ਜਿਹੜਾ ਵਾ ਉਹ ਆਇਆ ਸੀ 2011 ਆਇਆ ਸੀ, ਜਿਹਦੇ ਵਿੱਚ ਉਹਨਾਂ CBI ਵੱਲੋਂ ਜਿਹੜੀ FIR ਰਜਿਸਟਰ ਕੀਤੀ ਸੀ ਉਹਨੂੰ ਸੈੱਟ ਅਸਾਈਡ ਕਰ ਦਿੱਤਾ ਸੀ, ਉਹ ਇਸੇ ਪ੍ਰੋਵੀਜ਼ਨ ਦੇ ਥੱਲੇ ਉਦੋਂ ਵੀ ਸਪੈਸ਼ਲ ਲੀਵ ਪਟੀਸ਼ਨ। ਬਾਟ ਸਾਹਿਬ ਇੱਕ ਤੁਹਾਡੇ ਹੀ ਭਾਈਚਾਰੇ ਦੇ ਵਕੀਲ ਨੇ ਗੱਲ ਕਹੀ ਹੈ, ਸਰਕਾਰੀ ਵਕੀਲ ਨੇ ਗੱਲ ਕਹੀ ਹੈ ਕਿ CBI ਸੁਮੇਧ ਸੈਣੀ ਦੇ ਦਬਾਅ ਹੇਠ ਹੈ, ਤੇ ਜੇ ਸਰ ਜੇ ਤੁਸੀਂ ਇਹ ਕਹਿ ਰਹੇ ਹੋ ਸੁਪਰੀਮ ਕੋਰਟ ਕੋਲ ਸਪੈਸ਼ਲ ਪਾਵਰਸ ਹੁੰਦੀਆਂ ਤੇ ਜੇ ਕੇਸ CBI ਕੋਲੇ ਚਲਾ ਜਾਂਦਾ ਹੈ ਤੇ ਸੁਮੇਧ ਸੈਣੀ ਸਰ ਇੱਕ ਵਾਰ ਫਿਰ ਗ੍ਰਿਫਤਾਰੀ ਤੋਂ ਬਚ ਸਕਦਾ? ਨੈਚੁਰਲੀ ਜੇ ਸੁਪਰੀਮ ਕੋਰਟ ਜਿਹੜਾ CBI ਨੂੰ ਕੇਸ ਦਿੰਦੀ ਹੈ ਤੇ CBI ਵਿਲ ਸਟਾਰਟ ਫਰਮ ਦੀ ਇਨੀਸ਼ੀਅਲ ਸਟੇਜ, ਉਹਨਾਂ ਦਾ ਤਾਂ ਇੱਕ ਤਰੀਕਾ ਹੀ ਵੱਖਰਾ CBI ਦਾ, ਤਾਂ ਉਹ ਇਮੀਡੀਏਟ ਅਰੈਸਟ ਨਹੀਂ ਕਰਦੇ। ਤੁਹਾਨੂੰ ਯਾਦ ਹੈ ਕਿ ਪਿਛਲੀ ਵਾਰ ਵੀ ਉਹਨਾਂ ਅਰੈਸਟ ਨਹੀਂ ਸੀ ਕੀਤਾ, ਜਦੋਂ CBI ਕੋਲੇ ਪਾਵਰ ਆਈ ਸੀ ਉਹਨਾਂ ਨੇ ਉਦੋਂ ਵੀ ਅਰੈਸਟ ਨਹੀਂ ਕੀਤਾ, ਜਦੋਂ 3 ਬੰਦੇ ਲੁਧਿਆਣੇ ਦੇ ਜਿਹੜੇ ਆ ਉਹ ਡਿਸਅਪੀਅਰ ਹੋਏ ਜਿਹਦੇ ਤੇ ਸਿੱਧਾ ਇਲਜ਼ਾਮ ਲੱਗ ਰਿਹਾ ਉਦੋਂ ਵੀ ਅਰੈਸਟ ਨਹੀਂ ਹੋਇਆ, ਕਿ ਅਜੇ ਤੱਕ ਉਹ ਅਰੈਸਟ ਹੋਇਆ ਕਿਤੇ ਵੀ, ਨਾ ਪੰਜਾਬ ਪੁਲਿਸ ਵੱਲੋਂ ਨਾ CBI ਵੱਲੋਂ ਕਿਤੇ ਵੀ ਨਹੀਂ ਹੋਇਆ। ਠੀਕ, ਇਸ ਕਰਕੇ ਮੈਂ ਸ਼ੁਰੂ ਤੋਂ ਕਹਿ ਰਿਹਾ ਕਿ ਇਹ ਜਿਹੜੇ ਪਹੁੰਚ ਵਾਲੇ ਬੰਦੇ ਆ ਦੇ ਆਰ ਮਨੂਵਰਿੰਗ ਦੀ ਥਿੰਗਸ ਦੇ ਹੈਵ। ਠੀਕ ਹੈ ਸਰ, ਠੀਕ ਹੈ। ਬਰਸਟ ਸਾਹਿਬ, ਤੁਹਾਨੂੰ ਲੱਗਦਾ ਕਿ ਸੈਣੀ ਦੀ ਇੰਨੀ ਪਹੁੰਚ ਹੈਗੀ ਹੈ ਕਿ ਉਹ ਇਸ ਪੂਰੇ ਮਾਮਲੇ ਨੂੰ ਉਲਝਾ ਕੇ ਆਪਦੇ ਤਰੀਕੇ ਨਾਲ ਪੇਸ਼ ਕਰ ਸਕਦਾ? ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਜਿਹੜੇ ਜਿਸ ਤਰ੍ਹਾਂ ਬਾਟ ਸਾਹਿਬ ਨੇ ਦੱਸਿਆ, ਰਸੂਖਦਾਰ ਲੋਕ ਕਾਨੂੰਨ ਦੇ ਬੜੇ ਲੂਪ ਹੋਲਸ ਲੱਭ ਲੈਂਦੇ ਨੇ, ਔਰ ਉਹਨਾਂ ਦੇ ਵਿੱਚ ਜਿਹੜੇ ਵੱਡੇ ਹੱਥ ਹੁੰਦੇ ਨੇ ਸਿਰਾਂ ਤੇ, ਉਹ ਕੋਈ ਨਾ ਕੋਈ ਤਰੀਕਾ ਲੱਭ ਕੇ ਉਹਨਾਂ ਨੂੰ ਬਚਾ ਲੈਂਦੇ ਨੇ। ਪਰ ਮੈਂ ਇਸ ਗੱਲ ਦਾ ਜੁਡੀਸ਼ਰੀ ਤੇ ਵਿਸ਼ਵਾਸ ਕਰਦਾ, ਹਮੇਸ਼ਾ ਕੀਤਾ ਹੈ ਕਿ ਉਹ ਹਰ ਪੱਖ ਨੂੰ ਦੇਖ ਕੇ ਹੀ ਫੈਸਲਾ ਕਰਦੀ ਹੈ। ਜਿਸ ਤਰ੍ਹਾਂ ਆਹ ਫੈਸਲਾ ਜੁਡੀਸ਼ਰੀ ਨੇ ਕੀਤਾ, ਇਹਦੇ ਨਾਲ ਆਮ ਜਨਤਾ ਦਾ, ਪੂਰੀ ਦੁਨੀਆ ਦੇ ਲੋਕਾਂ ਦਾ,
ਜਿਹੜੇ ਪੀੜਤ ਨੇ ਪੁਲਿਸ ਦੇ ਇਹਨਾਂ ਅਫਸਰਾਂ ਦੇ ਤਸ਼ੱਦਦ ਤੋਂ ਉਹਨਾਂ ਦਾ ਵਿਸ਼ਵਾਸ ਬਣਿਆ ਔਰ ਮੈਂ ਆਸ ਕਰਾਂਗਾ ਕਿ ਜੁਡੀਸ਼ਰੀ ਇਸੇ ਤਰ੍ਹਾਂ ਇਨਸਾਫ਼ ਕਰੇ ਧੱਕਾ ਕਿਸੇ ਨਾਲ ਨਾ ਹੋਵੇ ਔਰ ਮੈਂ ਪੁਲਿਸ ਅਫਸਰਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਕਾਨੂੰਨ ਮੁਤਾਬਕ ਹੀ ਚੱਲੋ ਨਹੀਂ ਤਾਂ ਆਮ ਤਾਂ ਇਲਜ਼ਾਮ ਭੁਗਤਣੇ ਪੈਂਦੇ ਨੇ ਬਰਸਰ ਸਾਹਿਬ ਉਸ ਪੁਲਿਸ ਵੱਲੋਂ ਮੈਂ ਜਵਾਬ ਦੇ ਦਿੰਦਾ ਤੁਹਾਨੂੰ ਸਰ ਉਹ ਪੁਲਿਸ ਕਹਿੰਦੀ ਹੈ ਸਰਕਾਰੀ ਸਿਸਟਮ ਸਾਨੂੰ ਆਪਦੇ ਕੰਮਾਂ ਲਈ ਨਾ ਵਰਤੇ ਅਸੀਂ ਵਧੀਆ ਕੰਮ ਕਰ ਲਵਾਂਗੇ ਉਹ ਇਹ ਕਹਿੰਦੇ ਆ ਅਸੀਂ ਬਿਲਕੁਲ ਇਹ ਗੱਲ ਨਾਲ ਸਹਿਮਤ ਹਾਂ ਸਰਕਾਰੀ ਜਿਹੜੇ ਪੋਲੀਟੀਸ਼ੀਅਨ ਨੇ ਜਿਸ ਤਰ੍ਹਾਂ ਪਿੱਛੇ ਸਮੇਂ 'ਚ ਹੋਇਆ ਅਕਾਲੀ ਦਲ ਵਾਲਿਆਂ ਨੇ ਸੁਮੇਧ ਸੈਣੀ ਨੂੰ ਕਿਸ ਤਰ੍ਹਾਂ ਮਿਸਯੂਜ਼ ਕੀਤਾ ਬਰਗਾੜੀ ਕਾਰਡ 'ਚ ਉਹਨਾਂ ਦਾ ਨਾਮ ਆ ਰਿਹਾ ਇਹ ਇਸ ਤਰ੍ਹਾਂ ਦੇ ਪੋਲੀਟੀਸ਼ੀਅਨ ਲੋਕ ਜਿਹੜੇ ਮਿਸਯੂਜ਼ ਕਰਦੇ ਨੇ ਮੈਂ ਤਾਂ ਕਹਿੰਦਾ ਹੁਣ ਇਹ ਕਿੰਗਰਾ ਸਾਹਿਬ ਦੱਸ ਰਹੇ ਚਲੋ ਮੈਨੂੰ ਇਹ ਦੱਸੋ ਬਰਸਰ ਸਾਹਿਬ ਮੈਨੂੰ ਇਹ ਦੱਸੋ ਸਰ ਬਰਸਰ ਸਾਹਿਬ ਸੈਣੀ ਜੀ ਇਸ ਮਾਮਲੇ 'ਚ ਸਰ ਕਸਟੋਡੀਅਲ ਇੰਟੈਰੋਗੇਸ਼ਨ ਲਈ ਲਿਆਂਦਾ ਜਾਂਦਾ ਸੁਪਰੀਮ ਕੋਰਟ ਵਿੱਚ ਨਹੀਂ ਸੁਣੀ ਜਾਂਦੀ ਤੁਸੀਂ ਕਹਿੰਦੇ ਕਾਨੂੰਨ 'ਤੇ ਪੂਰਾ ਵਿਸ਼ਵਾਸ ਹੋਗਾ ਤੁਹਾਨੂੰ ਇਹ ਤਾਰਾਂ ਸਰ ਜੁੜ ਸਕਦੀਆਂ ਗਾਂ ਵੱਡੇ ਕੇਸਾਂ ਵੱਲ ਜਾਂ ਹੋਰ ਕੇਸਾਂ ਵੱਲ ਜਿੱਥੇ ਇੱਥੇ ਸੈਣੀ ਐਸ ਐਸ ਪੀ ਰਿਹਾ 6 ਥਾਵਾਂ 'ਤੇ ਉਹ ਵੀ ਮੈਂ ਆ ਰਿਹਾ ਬਾਟ ਸਾਹਿਬ ਤੁਹਾਡੇ ਕੋਲ ਆ ਰਿਹਾ ਸਰ ਇਹ ਸਵਾਲ ਤੁਹਾਡੇ ਤੋਂ ਵੀ ਲੈਣਾ ਮੈਂ ਤਾਰਾਂ ਜੁੜ ਸਕਦੀਆਂ ਸਾਰੇ ਕੇਸਾਂ ਨਾਲ ਬਿਲਕੁਲ ਜੁੜ ਸਕਦੀਆਂ ਨੇ ਇਨਵੈਸਟੀਗੇਸ਼ਨ ਏਜੰਸੀ ਕੋਲ ਪਾਵਰਸ ਹੁੰਦੀਆਂ ਨੇ ਜਦੋਂ ਇਨਵੈਸਟੀਗੇਟ ਕਰਦੇ ਨੇ ਉਹ ਬੜਾ ਕੁਝ ਲੱਭ ਸਕਦੇ ਨੇ ਔਰ ਮੈਂ ਆਸ ਕਰਦਾ ਕਿ ਇਨਵੈਸਟੀਗੇਸ਼ਨ ਏਜੰਸੀ ਨੂੰ ਇਸ ਮੌਕੇ ਹਿੰਦੂ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਬਹਾਲ ਕਰਨ ਵਾਸਤੇ ਪੁਲਿਸ ਦੇ ਵਿੱਚ ਸਹੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਔਰ ਜਿੱਥੇ ਜਿੱਥੇ ਕੋਈ ਕ੍ਰਾਈਮ ਹੋਇਆ ਉਹਨੂੰ ਲੱਭ ਕੇ ਕਾਨੂੰਨ ਮੁਤਾਬਕ ਸਜ਼ਾ ਜ਼ਰੂਰ ਦੇਣੀ ਚਾਹੀਦੀ ਕਿੰਗਰਾ ਸਾਹਿਬ ਇੱਕ ਸਵਾਲ ਪਬਲਿਕ ਡੋਮੇਨ ਵਿੱਚ ਇਹ ਤਰਦਾ ਪਿਆ ਕਿ ਸੈਣੀ ਨੂੰ ਗ੍ਰਿਫਤਾਰ ਕਰਾ ਕੇ ਪੂਰੇ ਮਾਮਲੇ ਜਿਹੜਾ ਬਰਗਾੜੀ ਵਾਲਾ ਪੰਥਕ ਏਜੰਡਾ ਸਰ ਉਸ ਨੂੰ ਆਪਦੇ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਹੈ ਵੀ ਸੈਣੀ ਤੱਕ ਮਾਮਲਾ ਬਣ ਜਾਵੇ ਉਸ ਤੋਂ ਬਾਅਦ ਕਿਸੇ ਵੱਡੇ ਨੂੰ ਕਿਸੇ ਹੁਕਮ ਦੇਣ ਵਾਲੇ ਨੂੰ ਹੱਥ ਨਾ ਪਾਇਆ ਜਾ ਸਕੇ ਕਿੰਗਰਾ ਸਾਹਿਬ ਪਬਲਿਕ ਡੋਮੇਨ ਵਿੱਚ ਸਵਾਲ ਹੈ ਸਰ ਜਵਾਬ ਦੇ ਦਿਓ ਪਲੀਜ਼ ਨਹੀਂ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਦੇਖੋ ਜਿਹੜਾ 302 ਇਹਦੇ ਤੇ ਧਾਰਾ ਜਿਹੜੀ ਲਾਈ ਹੈ ਉਹ ਕੋਰਟ ਕਚਹਿਰੀ ਨੇ ਲਾਈ ਹੈ ਕਿਉਂਕਿ ਦੋ ਪੁਲਿਸ ਵਾਲੇ ਜਿਨ੍ਹਾਂ ਨੇ ਉਹ ਵਾਰਦਾਤ ਹੁੰਦੀ ਵੇਖੀ ਹੈ ਪੁਲਿਸ ਸਟੇਸ਼ਨ ਦੇ ਅੰਦਰ ਬਾਕੀ ਕੋਈ ਵੇਖ ਨਹੀਂ ਸਕਦਾ ਸੀ ਉਹ ਅਪਰੂਵਰ ਬਣ ਗਏ ਔਰ ਅਪਰੂਵਰ ਜਿਹੜੇ ਉਹ ਮੁਕਰ ਨਹੀਂ ਸਕਦੇ ਮੁੜ ਕੇ ਇਹ ਵੀ ਇੱਕ ਕਾਨੂੰਨ ਹੈ ਦੂਜੀ ਗੱਲ ਮੈਂ ਤੁਹਾਨੂੰ ਦੱਸਦਾ ਕਿ ਪੰਜਾਬ ਦੀ ਜਨਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਨੂੰ ਸੁਮੇਧ ਸਿੰਘ ਸੈਣੀ ਨੂੰ ਡੀਜੀ ਬਣਾਉਣ ਦੇ ਉੱਤੇ ਕਦੇ ਮਾਫ ਨਹੀਂ ਕਰੇਗੀ ਜੋ ਮਰਜ਼ੀ ਲਿਖਾ ਲਓ ਕਦੇ ਵੀ ਮਾਫ ਨਹੀਂ ਕਰੇਗੀ ਇਹ ਸਭ ਤੋਂ ਵੱਡਾ ਕ੍ਰਾਈਮ ਜਿਹੜਾ ਕੀਤਾ ਇਹਨਾਂ ਦੋ ਬੰਦਿਆਂ ਨੇ ਕੀਤਾ ਕਿ ਉਹਨੂੰ ਡੀਜੀਪੀ ਬਣਾਇਆ ਔਰ ਜਦੋਂ ਉਹਦਾ ਰਿਕਾਰਡ ਜਾਣਦੇ ਸੀ ਬਾਦਲ ਸਾਹਿਬ ਦਾ ਸਗਾ ਭਾਣਜਾ ਸੀ ਦਰਬਾਰਾ ਸਿੰਘ ਗੁਰੂ ਦੇ ਘਰੇ ਸਰ ਇਹ ਆਪਾਂ ਦਲੀਲੇ ਵਾਰ-ਵਾਰ ਦੇ ਚੁੱਕੇ ਕਿੰਗਰਾ ਸਾਹਿਬ ਮੇਰਾ ਸਵਾਲ ਤਾਂ ਹੈ ਪਬਲਿਕ ਡੋਮੇਨ ਦੇ ਵਿੱਚ ਸਰ ਕਿੰਗਰਾ ਸਾਹਿਬ ਮੇਰਾ ਸਵਾਲ ਹੈ ਪਬਲਿਕ ਡੋਮੇਨ ਵਿੱਚ ਜਿਹੜਾ ਸਵਾਲ ਤੈਰਦਾ ਪਿਆ ਉਹ ਕਹਿੰਦੇ ਸੁਮੇਧ ਸੈਣੀ ਤੱਕ ਹੀ ਕੈਪਟਨ ਤੇ ਬਾਦਲ ਪ੍ਰਵਾਹ ਸੀਮਤ ਹੋ ਕੇ ਰਹਿ ਜਾਣਗੇ ਉਸ ਸੁਭਾਅ ਦੀ ਸਿਆਸਤ ਕਰਨਗੇ ਦੇਖੋ ਇਹ ਸੁਮੇਧ ਸੈਣੀ ਤੱਕ ਸੀਮਤ ਜਿਹੜਾ ਹੈ ਉਹ ਕੋਈ ਸਿਆਸਤ ਨਹੀਂ ਕਰੇਗਾ ਕੋਈ ਕੁਝ ਨਹੀਂ ਕਰੇਗਾ ਇੰਡੀਵਿਜੂਅਲ 302 ਦਾ ਮੁਕੱਦਮਾ ਹੈ ਸਟੇਟ ਵਰਸਸ ਮੁਕੱਦਮਾ ਹੈ ਗਵਾਹ ਇਹਦਾ ਬਰਗਾੜੀ ਕੇਸ ਨਾਲ ਕੋਈ ਲੈਣਾ ਦੇਣਾ ਨਹੀਂਗਾ ਉੱਥੋਂ ਤੱਕ ਕੁਝ ਨਹੀਂ ਜਾਊਗਾ ਲੋੜ ਹੀ ਹੈ ਨਹੀਂ ਲਿਜਾਣ ਦੀ ਐਸੇ ਜੀ ਇਸ ਇਹਦੇ ਜੀ ਅਨਫ ਐਵੀਡੈਂਸ ਆ ਫਾਈਲ ਆਉਣ ਵਾਸਤੇ ਲੋੜ ਹੀ ਹੈ ਨਹੀਂ ਕਿਤੇ ਲਿਜਾਣ ਵਾਸਤੇ ਤੁਹਾਨੂੰ ਬਾਟ ਸਾਹਿਬ ਠੀਕ ਹੈ ਸਰ ਠੀਕ ਹੈ ਕਿੰਗਰਾ ਸਾਹਿਬ ਤੁਹਾਡੇ ਸਾਹਮਣੇ ਇੱਕ ਨਹੀਂ ਤੁਹਾਡੇ ਸਾਹਮਣੇ ਇੱਕ ਹਿਮਾਚਲ ਦਾ ਕੇਸ ਹੋਇਆ ਆਈਜੀ ਨੇ ਮਾਰਿਆ ਵੀ ਨਹੀਂ ਸੀ ਬੰਦਾ ਉਹ ਆਈਜੀ ਹਲੇ ਤੱਕ ਅੰਦਰ ਹੈ ਠੀਕ ਹੈ ਸਰ ਠੀਕ ਉਹਨੇ ਮਾਰਿਆ ਨਹੀਂ ਸੀ ਬੰਦਾ ਉਹ ਬਾਟ ਸਾਹਿਬ ਇਹਨੇ ਤਾਂ ਆਪ ਮਾਰਿਆ ਬੰਦਾ ਠੀਕ ਹੈ ਸਰ ਕਿੰਗਰਾ ਸਾਹਿਬ ਠੀਕ ਹੈ ਸਰ ਤੁਹਾਡਾ ਆਰਗੂਮੈਂਟ ਆ ਗਿਆ ਬਾਟ ਸਾਹਿਬ ਲਾਸਟ ਕਮੈਂਟ ਤੁਹਾਡਾ ਚਾਹੀਦਾ ਸਰ ਬਾਟ ਸਾਹਿਬ ਸਰ ਪੰਜਾਬ ਦੇ ਲੋਕ ਇਹ ਜਾਣਨਾ ਚਾਹੁੰਦੇ ਆ ਕਿ ਸੁਮੇਧ ਸੈਣੀ ਦਾ ਨਾਮ ਜਿਹੜਾ ਹੋਰ ਕੇਸਾਂ ਵਿੱਚ ਬੋਲਦਾ ਚਾਹੇ ਬਰਗਾੜੀ ਹੈ ਚਾਹੇ ਹੋਰ 150 ਤੋਂ ਵੱਧ ਕੇਸ ਹੈ ਸਰ ਤੁਸੀਂ ਜੇ ਇਨਸਾਫ ਵਾਲਿਆਂ ਦਾ ਪੂਰਾ ਪੜਿਆ ਹੋਊਗਾ ਤਾਂ ਬਾਟ ਸਾਹਿਬ ਪੰਜਾਬ ਦੇ ਲੋਕ ਇਹ ਜਾਣਨਾ ਚਾਹੁੰਦੇ ਆ ਕਿ ਸੈਣੀ ਦਾ ਬਾਕੀ ਕੇਸਾਂ ਵਿੱਚ ਰੋਲ ਆ ਬਾਹਰ ਆ ਸਕਦਾ ਬਿਲਕੁਲ ਜੀ ਆ ਸਕਦਾ ਵਾ ਜੇ ਸਟੇਟ ਚਾਹੇ ਤਾਂ ਜੇ ਸਟੇਟ ਸੱਚ ਲਾਉਣਾ ਚਾਹੁੰਦੀ ਹੈ ਉਸ ਦਿਨ ਸਿਰਫ ਜਿਹੜਾ ਵਾ ਮੁਲਤਾਨੀ ਨਹੀਂ ਸੀ ਅਗਵਾ ਕੀਤਾ ਗਿਆ ਉਸ ਦਿਨ ਉਸ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਸੀ ਇੱਕ ਪਰਿਵਾਰ ਵੀ ਜਿਹੜਾ ਵਾ ਉਹ ਵੀ ਜਿਹੜਾ ਚੱਕਿਆ ਗਿਆ ਸੀ ਉਹਦਾ ਵੀ ਕੀ ਹੋਇਆ ਹੋਰ ਬਹੁਤ ਸਾਰੇ ਜਿੱਥੇ ਜਿੱਥੇ ਵੀ ਐਸ ਐਸ ਪੀ ਰਹੇ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਘਟਨਾਵਾਂ ਜਿਹੜੀਆਂ ਉਹ ਹੋਈਆਂ ਇਸ ਕਰਕੇ ਇਹ ਸਟੇਟ ਦਾ ਵਾ ਕਿ ਕੀ ਸਟੇਟ ਜਿਹੜੀ ਹੈ ਉਹ ਚਾਹੁੰਦੀ ਆ ਕਿ ਉਹ ਸਾਰੇ ਦੋਸ਼ੀ ਕਿਉਂਕਿ ਜੇ ਇਕੱਲਾ ਇਸ ਨੂੰ ਕਰਦੇ ਤੇ ਬਾਕੀ ਜਗ੍ਹਾ ਦੇ ਉੱਤੇ ਜਿਹੜੇ ਬਾਕੀ ਦੋਸ਼ੀ ਆ ਉਹ ਵੀ ਨਾਲ ਆਉਂਦੇ ਆ ਹੁਣ ਤੁਸੀਂ ਅੱਜ ਦੀ ਟ੍ਰੈਜਡੀ ਇਹ ਸਮਝ ਲਓ ਅੱਜ ਕਿ ਪੰਜਾਬ ਪੁਲਿਸ ਨੂੰ ਮਜਬੂਰਨ ਤੌਰ ਤੇ ਦੋ ਪੁਲਿਸ ਅਫਸਰਾਂ ਨੂੰ ਮਾਫੀ ਅਗਵਾ ਜਿਹੜਾ ਹੈ ਉਹ ਉਹਨਾਂ ਨੂੰ ਵਾਅਦਾ ਮਾਫ ਗਵਾਹ ਜਿਹੜਾ ਬਣਾਉਣਾ ਪਿਆ ਕਿਉਂਕਿ ਇਸ ਗੱਲ ਦੇ ਲਈ ਕਿ 29 ਸਾਲਾਂ ਤੋਂ ਬਾਅਦ ਐਵੀਡੈਂਸ ਸ਼ਾਇਦ ਪੂਰੀ ਨਹੀਂ ਹੈ ਉਹਨਾਂ ਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਹੈ ਮੈਂ ਤਾਂ ਇਹ ਸਮਝਦਾ ਕਿ ਉਸ ਸਾਰੇ ਦੌਰ ਦੇ ਵਿੱਚ
ਜਿਵੇਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ, ਉੱਥੇ ਇੱਕ ਟਰੁੱਥ ਕਮਿਸ਼ਨ ਬਣੇ ਜਿਨ੍ਹਾਂ ਦੇ ਵਿੱਚ ਸਾਰੀਆਂ ਜਾਤੀਆਂ ਜਿਹੜੀਆਂ ਐਟਰੋਸਿਟੀਜ਼ ਹੋਈਆਂ, ਸਾਰੀਆਂ ਜਾਤੀਆਂ ਹੋਈਆਂ, ਉਹ ਸਾਰੀਆਂ ਕੁਝ ਸਾਹਮਣੇ ਆਉਣੀਆਂ ਚਾਹੀਦੀਆਂ ਸੀ। ਠੀਕ ਹੈ ਸਰ, ਕਿਸੇ ਵੇਲੇ ਸਾਹਿਬ ਨੇ ਵੀ ਜਿਹੜਾ ਵਾਅਦਾ ਕੀਤਾ ਸੀ ਕਿਆ ਸੀਗਾ ਬਣਿਆ ਨਹੀਂ ਸੀ ਟਰੁੱਥ ਕਮਿਸ਼ਨ, ਨਹੀਂ ਕੁਝ ਹੋਇਆ। ਇਸ ਕਰਕੇ ਸੱਚ ਜਿਹੜਾ ਵਾ ਉਹ ਜ਼ਰੂਰ ਸਾਹਮਣੇ ਆਉਣਾ ਚਾਹੀਦਾ। ਠੀਕ ਹੈ, ਬਹੁਤ ਬਹੁਤ ਧੰਨਵਾਦ। ਲਾਸਟ ਮੈਂ ਕਰਦਾ ਕਿ ਜੇ ਪੰਜਾਬ ਪੁਲਿਸ ਚਾਹੁੰਦੀ ਹੈ, ਜੇ ਉਹਦੇ ਤੇ ਵਿਲ ਹੈ, ਤਾਂ ਉਹ ਇੱਕ ਦਿਨ ਦੇ ਵਿੱਚ ਹੀ ਜਿਹੜਾ ਵਾ ਉਹਨਾਂ ਨੂੰ ਫੜ ਸਕਦੀ ਹੈ, ਕਿਤੇ ਕੋਈ ਵੱਡੀ ਇਸ਼ੂ ਨਹੀਂ ਹੈ। ਠੀਕ ਹੈ, ਜੇ ਚਾਹੇ ਤਾਂ। ਬਹੁਤ ਧੰਨਵਾਦ ਬਾਟ ਸਾਹਿਬ, ਕਿੰਗਰਾ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ, ਬਰਸਰ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ। ਠੀਕ ਆ। ਸਾਬਕਾ ਡੀਜੀਪੀ ਸੁਮੇਸ਼ ਸੈਣੀ ਕਿਹੜੀ ਛਤਰੀ ਹੇਠ ਲੁਕਿਆ ਹੋਇਆ? ਹਾਈਕੋਰਟ 'ਚ ਹਾਰ ਹੈ, ਸੈਣੀ ਕਦੋਂ ਹੋਵੇ ਗ੍ਰਿਫਤਾਰ? ਤੁਹਾਡਾ ਸਾਰਿਆਂ ਦਾ ਸਵਾਲ ਹੈ, ਪਰ ਇੱਕ ਸਵਾਲ ਤੁਹਾਡਾ ਹੋਰ ਵੀ ਹੈ, ਜਿਹੜੇ ਸਵਾਲ ਦਾ ਜਵਾਬ ਹੈ ਉਹ ਕਿਸੇ ਹੋਰ ਡਿਬੇਟ ਵਿੱਚ ਮੈਂ ਦਊਂਗਾ, ਜਦੋਂ ਇਸ ਪੂਰੇ ਮਾਮਲੇ ਨੂੰ ਕਿਸੇ ਹੋਰ ਮੋੜ ਤੱਕ ਪਹੁੰਚਦਾ ਹੋਇਆ ਅਸੀਂ ਦੇਖਾਂਗੇ। ਜਵਾਬ ਇਹ ਹੈਗਾ, ਤੁਹਾਡਾ ਸਵਾਲ ਇਹ ਹੈਗਾ ਕਿ ਸਿਆਸਤ ਇਸ ਮੁੱਦੇ 'ਤੇ ਬਚ ਬਚਾ ਕੇ ਕਿਉਂ ਬੋਲਦੀ ਪਈ ਹੈ? ਇਹ ਜ਼ਰੂਰ ਇਹ ਮੰਚ ਦੱਸੇਗਾ ਸਿਆਸਤ ਇਸ ਮੁੱਦੇ 'ਤੇ ਬਚ ਬਚਾ ਕੇ ਕਿਉਂ ਬੋਲਦੀ ਹੈ। ਇਹ ਮੰਚ ਇਹ ਵੀ ਦੱਸੂਗਾ ਕਿ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਗੱਲ ਇਹ ਸਿਆਸਤ ਕਿੰਨੀ ਕਰਦੀ ਹੈ ਅਤੇ ਕਦੋਂ ਕਰਦੀ ਹੈ ਅਤੇ ਕਿਉਂ ਨਹੀਂ ਕਰਦੀ, ਇਹ ਮੰਚ ਇਹ ਵੀ ਦੱਸੇਗਾ। ਸਾਬਕਾ ਡੀਜੀਪੀ ਸੁਮੇਸ਼ ਸੈਣੀ ਹਾਈਕੋਰਟ 'ਚ ਹਾਰਿਆ, ਸੁਪਰੀਮ ਕੋਰਟ 'ਚ ਕੀ ਬਣੇਗਾ ਉਸ 'ਤੇ ਨਜ਼ਰ ਹੈ। ਜਦੋਂ ਉੱਥੇ ਫੈਸਲਾ ਹੋ ਜਾਵੇਗਾ ਫਿਰ ਇਹ ਮੰਚ ਉਸ ਸਾਰੀਆਂ ਚੀਜ਼ਾਂ ਦਾ ਖੁਲਾਸਾ ਵੀ ਕਰੇਗਾ। ਬਹੁਤ ਧੰਨਵਾਦ।